ਪ੍ਰੋਗਰਾਮ ਗੁਫ਼ਤਗੂ ਲੈ ਕੇ ਦਾਸ ਪ੍ਰਿਤਪਾਲ ਸਿੰਘ ਅੱਜ ਫਿਰ ਹਾਜ਼ਰ ਹੈ। ਗੱਲਾਂ ਬਾਤਾਂ ਦਾ ਪ੍ਰੋਗਰਾਮ ਹੈ ਤੇ ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਸਿੱਖ ਚੈਪਲਨਸੀ ਬਾਰੇ ਤੁਹਾਨੂੰ ਦੱਸਾਂਗੇ। ਸਿੱਖ ਚੈਪਲਨਸੀ ਦੀ ਪੂਰੀ ਟੀਮ ਲੰਡਨ ਸਟੂਡੀਓ ਵਿਖੇ ਪਹੁੰਚ ਚੁੱਕੀ ਹੈ। ਮੇਰੇ ਨਾਲ ਹੈਗੇ ਸਰਦਾਰ ਸੀਤਲ ਸਿੰਘ ਜੀ ਖੱਬੇ ਪਾਸੇ, ਤੇ ਉਹਨਾਂ ਦੇ ਨਾਲ ਅੱਗੇ ਹੈਗੇ ਸਰਦਾਰ ਉਜਾਗਰ ਸਿੰਘ ਜੀ, ਤੇ ਸੱਜੇ ਪਾਸੇ ਮੇਰੀ ਭੈਣ ਜੀ ਪਰਵਿੰਦਰ ਕੌਰ ਜੀ। ਆਪ ਸਾਰਿਆਂ ਦਾ ਸੰਗਤ ਟੀਵੀ ਦੇ ਲੰਡਨ ਸਟੂਡੀਓ ਤੇ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਹਿਲਾ ਸਵਾਲ ਸਰਦਾਰ ਸੀਤਲ ਸਿੰਘ ਜੀ ਨੂੰ ਹੈ। ਭਾਈ ਸਾਹਿਬ ਜੀ, ਚੈਪਲਨ, ਇਹ ਚੈਪਲਨ ਦਾ ਅਰਥ ਕੀ ਹੈ ਤੇ ਚੈਪਲਨ ਕੌਣ ਹੁੰਦਾ ਹੈ? ਚੈਪਲਨ ਜਿਹੜਾ ਹੈਗਾ ਕ੍ਰਿਸਚਨ ਜਿਹੜੇ ਆਪਣੇ ਪਾਦਰੀ ਹੁੰਦੇ ਆ, ਆਪਾਂ ਨੂੰ ਜਿਹੜੇ ਚਰਚਾਂ 'ਚ ਕੰਮ ਕਰਦੇ ਆ ਉਹਨੂੰ ਕਹਿੰਦੇ ਚੈਪਲਨਸੀ। ਉਹਨੂੰ ਚੈਪਲ ਕਹਿੰਦੇ, ਆਪਣੇ ਪਾਦਰੀ ਕਹਿੰਦੇ ਆ। ਪਾਦਰੀ ਵਿੱਚ ਫਿਰ ਉੱਥੇ ਚੈਪਲ ਹੁੰਦਾ। ਇਸ ਤਰ੍ਹਾਂ ਉਹਨਾਂ ਨੇ ਕੀ ਕੀਤਾ ਹੈਗਾ ਕਿ ਹਰੇਕ ਹੌਸਪੀਟਲ ਵਿੱਚ ਇੱਕ ਚੈਪਲ ਬਣਾਇਆ, ਚਰਚ ਬਣਾਇਆ, ਚੈਪਲ ਬਣਾਇਆ। ਠੀਕ ਹੈ ਜੀ। ਉਹਦੇ ਵਿੱਚ ਕੰਮ ਜਿਹੜਾ ਕਰਦਾ ਉਹਨੂੰ ਕਹਿੰਦੇ ਚੈਪਲਨ ਕਹਿੰਦੇ ਆ। ਅਤੇ ਉਹਦੇ ਵਿੱਚ ਚੈਪਲਨਸੀ ਉੱਥੋਂ ਵਰਡ ਆਉਂਦਾ। ਇਹ ਕ੍ਰਿਸਚਨ ਵਰਡ ਹੈਗਾ। ਆਪਣੇ ਸਿੱਖਾਂ ਦੇ ਵਿੱਚ ਇਹ ਸ਼ਬਦ ਹੈ ਨਹੀਂ ਗਾ। ਆਪਣੇ ਆਪਾਂ ਜੇ ਕਿਸੇ ਨੂੰ ਕਹਿੰਦੇ ਹਾਂ ਤਾਂ ਆਪਾਂ ਉਹ ਸੇਵਾਦਾਰ ਕਹਿੰਦੇ ਹਾਂ। ਅਸੀਂ ਫਿਰ ਉਹਦਾ ਨਾਂ ਕਹਿੰਦੇ ਸਿੱਖ ਸੇਵਕ ਵੀ ਕਹਿ ਦਿੰਦੇ ਹਾਂ। ਸਿੱਖ ਸੇਵਕ ਕਹਿੰਦੇ ਹਾਂ। ਠੀਕ ਹੈ ਜੀ। ਅਤੇ ਇਹ ਜਿਹੜੇ ਜਿੰਨੇ ਵੀ ਹੌਸਪੀਟਲ ਹੈਗੇ, ਜਦੋਂ ਵੀ ਇਹਨਾਂ ਤੋਂ ਹੌਸਪੀਟਲ ਬਣਾਇਆ, ਇਹਨਾਂ ਨਾਲ ਇੱਕ ਚੈਪਲਨ ਜ਼ਰੂਰ ਬਣਾਇਆ। ਉਹਦੇ ਵਿੱਚ ਚੈਪਲਨਸੀ ਰੱਖਿਆ। ਉਹ ਜਿਹੜਾ ਚੈਪਲਨ ਹੁੰਦਾ ਉਹ ਸਾਰੇ ਜਾ ਕੇ ਉਹਨਾਂ ਦੇ ਹਸਪਤਾਲ ਜਾ ਕੇ ਪੇਸ਼ੈਂਟ ਨੂੰ ਦੇਖਦਾ, ਗੱਲਬਾਤ ਕਰਦਾ। ਉਸ ਟਾਈਮ 'ਤੇ ਜਿਹੜੇ ਹੁੰਦੇ ਸੀ ਮੋਸਟਲੀ ਕ੍ਰਿਸਚਨ ਹੁੰਦੇ ਸੀ। ਹੁਣ ਆਪਣੇ ਜੀ ਜਿਹੜੀ ਹੈਗੀ ਆ ਪਬਲਿਕ ਹੈਗੀ ਆ, ਹੋ ਗਈ ਮਲਟੀਫੇਥ ਹੋ ਗਈ ਆ। ਮਲਟੀਫੇਥ ਹੋਣ ਕਰਕੇ ਉਹਨਾਂ ਨੇ ਫਿਰ 1991 ਦੇ ਵਿੱਚ ਗਵਰਨਮੈਂਟ ਨੇ ਇੱਕ ਲਾਅ ਬਣਾਇਆ, ਜਿਹਦੇ ਵਿੱਚ ਕੀ ਕੀਤਾ ਹੈਗਾ ਕਿ ਹਰੇਕ ਪੇਸ਼ੈਂਟ ਨੂੰ ਆਪਣਾ ਧਰਮ ਦਾ, ਆਪਣੀ ਸਪਿਰਿਚੁਅਲ ਨੀਡ ਅਤੇ ਉਹਦੀ ਡਾਇਟਰੀ ਜਿਹੜੀ ਨੀਡ ਹੈ ਨਾ, ਉਹ ਪੂਰੀ ਕੀਤੀ ਜਾਵੇ। ਠੀਕ ਹੈ ਜੀ। ਅਤੇ ਹੁਣ ਕਈਆਂ ਨੂੰ ਮਤਲਬ ਹੈਗਾ ਇਸ ਚੀਜ਼ 'ਤੇ, ਮਤਲਬ ਉਹਨਾਂ ਸਾਨੂੰ ਕਹਾਂ ਬੁਲਾਇਆ ਹੈਗਾ ਕਿ ਵੀ ਤੁਸੀਂ ਸਾਰੇ ਧਰਮਾਂ ਇਕੱਠੇ ਹੋ ਕੇ ਇਹ ਕੰਮ ਕਰੋ। ਉਹਨਾਂ ਨੇ ਫਿਰ ਕੀਤਾ ਕਿ ਉਹਨਾਂ ਨੇ 9 ਰਿਲੀਜਨ ਜਿਹੜੇ ਧਰਮ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੇ ਇੱਕ ਆਪਣੀ ਮਲਟੀ ਫੇਥ ਚੈਪਲਨਸੀ ਗਰੁੱਪ ਬਣਾਇਆ। ਜੀ ਜੀ, ਮਲਟੀ ਫੇਥ ਚੈਪਲਨਸੀ ਗਰੁੱਪ ਇਹ ਪੂਰੇ ਯੂਕੇ ਯੂਕੇ ਵਾਸਤੇ ਆ। ਪਰ ਹੁਣ ਇਹਨਾਂ ਨੇ ਕੀ ਕੀਤਾ ਹੈਗਾ ਕਿ ਜਿਹੜੇ ਇਹਨਾਂ ਨੇ ਹੁਣ ਸਬ ਡਿਵਾਈਡ ਕਰਨੇ ਸ਼ੁਰੂ ਕਰਤੇ। ਹੁਣ ਇਹਨਾਂ ਨੇ ਕਹਿਤਾ ਹੈਗਾ ਨੈਸ਼ਨਲ ਹੈਲਥ ਸਰਵਿਸ ਇੰਗਲੈਂਡ, ਅਤੇ ਇਹ ਉਹਨਾਂ ਨੇ ਆਪਣੇ ਸਕਾਟਲੈਂਡ ਦੀ ਹੋਕਾ ਵੱਖਰੀ ਕਰ ਦਿੱਤੀ ਹੈ, ਡਿਫਰੈਂਟ ਕਰਤੀ ਹੈ। ਕਿਉਂ? ਪੈਸਾ ਜਿਹੜਾ ਫਾਈਨੈਂਸ ਹੈਗਾ ਨਾ, ਉਹਦੇ ਕਰਨ ਦੇ ਕਰਕੇ ਇਹਨਾਂ ਨੇ ਡਿਵੀਜ਼ਨਾਂ ਕਹਾ ਕਰਦੀਆਂ। ਪਰ ਇਹ ਸੁਵਿਧਾਵਾਂ ਵੇਲਜ਼ ਵਿੱਚ ਵੀ ਉਪਲਬਧ ਹੈ ਤੇ ਸਕਾਟਲੈਂਡ 'ਤੇ ਵੀ ਉਪਲਬਧ ਹੈ, ਅਤੇ ਨਾਲ ਹਰੇਕ ਮਤਲਬ ਜਿੱਥੇ ਪੂਰੇ ਯੂਕੇ 'ਚ ਹੈਗੀ। ਠੀਕ ਹੈ ਜੀ, ਠੀਕ ਹੈ ਜੀ। ਅਤੇ ਤੁਸੀਂ ਹੈਗੇ UK ਸਿੱਖ ਹੈਲਥਕੇਅਰ ਚੈਪਲੈਂਸੀ ਟੀਮ ਦੇ ਮੈਂ ਚੇਅਰਮੈਨ ਤਾਂ ਕਿ ਮੈਂ ਸ਼ੁਰੂ ਸ਼ੁਰੂ ਕੀਤਾ, ਉਹਨਾਂ ਮੈਨੂੰ ਪਹਿਲਾਂ ਬੁਲਾਇਆ ਸੀ। ਉੱਥੋਂ ਬੁਲਾ ਕੇ ਫਿਰ ਮੈਂ ਇਹ ਸਾਰਾ ਸ਼ੁਰੂ ਕੀਤਾ ਗਾਹਾਂ। ਅਤੇ ਫਿਰ ਨੂੰ ਕੀ ਕੀਤਾ 2005 ਦੇ ਵਿੱਚ ਅਸੀਂ ਇਸ ਚੀਜ਼ ਨੂੰ ਗਾਹਾਂ ਕੰਮ ਵਧਾਉਣ ਵਾਸਤੇ ਇਹ ਸਿੱਖ UK ਹੈਲਥਕੇਅਰ ਚੈਪਲੈਂਸੀ ਗਰੁੱਪ ਦਾ ਇੱਕ ਚੈਰਿਟੀ ਬਣਾਈ ਹੈ। ਚੈਰਿਟੀ ਵਿੱਚ ਕੀ ਹੈ, ਹੁਣ ਇਸ ਲਈ ਸਾਡੇ ਕੋਲ 4 ਅਸੀਂ ਹੈਗੇ ਹਾਂ ਟਰਸਟੀ ਹਾਂ। ਭੈਣ ਜੀ ਸਾਡੀ ਕੋਆਰਡੀਨੇਟਰ ਹੈਗੀ ਆ, ਅਤੇ ਇਸ ਕਰਕੇ ਸਾਰਾ ਇਹ ਕੰਮ ਹੋ ਰਿਹਾ ਹੈਗਾ। ਅਤੇ ਸਾਡੇ ਵੈਬਸਾਈਟ ਵੀ ਹੈਗੀ ਆ, ਵੈਬਸਾਈਟ ਸਾਰਾ ਕੁਛ ਉਹਦੇ ਪਾਇਆ ਹੈਗਾ, ਅਤੇ ਜੋ ਵੀ ਅਸੀਂ ਕਰਦੇ ਹਾਂ ਉਹ ਵਿੱਚ ਵੈਬਸਾਈਟ 'ਤੇ ਪਾ ਦਿੰਦੇ ਹਾਂ। ਅਤੇ ਤੁਸੀਂ ਬੇਸਡ ਕਿੱਥੇ, ਲੰਡਨ 'ਚੋਂ? ਅਸੀਂ ਬੇਸ ਲੰਡਨ 'ਚ ਹੈਗੇ ਹਾਂ। ਹਾਂਜੀ, ਪਰ ਤੁਹਾਡੀ ਸਰਵਿਸਿਜ਼, ਸਾਡੀ ਸਰਵਿਸ ਸਾਰੀ ਫਿਰ ਆਲ UK ਵਾਸਤੇ ਹੈਗੀ ਆ। ਮਤਲਬ ਈਵਨ ਅਸੀਂ ਡੀਲ ਕਰਦੇ ਹੈਗੇ ਹਾਂ, ਸਕਾਟਲੈਂਡ ਤੱਕ ਵੀ ਕਰਦੇ ਹਾਂ, ਵੇਲਸ ਵੀ ਕਰਦੇ ਹਾਂ, ਅਤੇ ਸਾਰੇ ਪਾਸੇ ਕਰਦੇ ਹਾਂ। ਪਰ ਅਸੀਂ ਹੁਣ ਕੀ ਕਰਦੇ, ਜਿਹੜੇ ਸਾਡੇ ਚੈਪਲਨ ਸੇਵਾਦਾਰ ਹੈਗੇ ਆ, ਉਹ ਆਉਂਦੇ ਆ ਲੋਕਲੀ ਹੁੰਦੇ ਆ। ਠੀਕ ਹੈ। ਸਾਡੇ ਕੋਲ ਆਪਣੇ ਕੋਲ ਦੇਖਿਆ ਜਾਵੇ ਜਿੱਥੇ ਜਿੱਥੇ ਆਪਣੀ ਸੰਗਤ ਹੈਗੀ ਆ, ਉੱਥੇ ਆਪਣੇ ਗੁਰਦੁਆਰੇ ਵੀ ਹੈਗੇ ਆ। ਅਸੀਂ ਗੁਰਦੁਆਰੇ ਨਾਲ ਅਪਰੋਚ ਕਰਦੇ ਹਾਂ, ਅਤੇ ਉੱਥੇ ਗੁਰਦੁਆਰੇ ਨੂੰ ਕਹਿੰਦੇ ਵੀ ਤੁਸੀਂ ਕੋਈ ਆਦਮੀ ਸਾਨੂੰ ਨੋਮੀਨੇਟ ਕਰੋ ਕਿ ਜਿਹਦੇ ਵਿੱਚ ਇੱਕ ਲੇਡੀ ਹੋਵੇ, ਇੱਕ ਜੈਂਟਲਮੈਨ ਹੋਵੇ, ਜਿਹੜਾ ਨੂੰ ਅਸੀਂ ਟ੍ਰੇਨ ਕਰਕੇ ਉਹਨੂੰ ਕਹੀਏ ਤੂੰ ਜਾ ਕੇ ਸੇਵਾ ਕਰ। ਅਤੇ ਇਹ ਫਿਰ ਅਸੀਂ ਚਾਹੁੰਦੇ ਹਾਂ, ਕਿਉਂ ਉਹਨਾਂ ਨੇ ਸਾਡੇ ਕੋਲ ਡਿਮਾਂਡ ਕੀਤੀ ਹੈ, ਹੈਲਥ ਡਿਪਾਰਟਮੈਂਟ ਨੇ ਵੀ, ਅਤੇ ਪਲੱਸ ਆਪਣੇ ਮਲਟੀਫੇਥ ਨੇ ਕਿਹਾ ਵੀ ਤੁਸੀਂ ਇਹਨੂੰ ਔਰਗਨਾਈਜ਼ ਕਰਕੇ ਲੋਕਾਂ ਨੂੰ ਬਣਾ ਕੇ ਇਸ ਤਰ੍ਹਾਂ ਕਰੋ। ਠੀਕ ਹੈ ਜੀ। ਸਰਦਾਰ ਉਜਾਗਰ ਸਿੰਘ ਜੀ, ਇੱਕ ਚੈਪਲਨ ਦਾ ਕੀ ਰੋਲ ਕੀ ਹੁੰਦਾ ਹੈ? ਇੱਕ ਚੈਪਲਨ ਉਹਦੀ ਜੋ ਲੈਟਸ ਸੇ ਡੇ ਟੂ ਡੇ ਉਹ ਕੀ ਕਰਦਾ ਹੈਗਾ? ਚੈਪਲਨ ਦਾ ਜੀ ਮੇਨ ਰੋਲ ਇਹ ਹੈ ਵੀ ਉਹਨੇ ਹੌਸਪੀਟਲ 'ਚ ਜਾ ਕੇ ਜੀ ਮਰੀਜ਼ਾਂ ਨੂੰ ਮਿਲਣਾ। ਹਾਂਜੀ। ਆਪਣੇ ਅਸੀਂ ਤਾਂ ਸਿੱਖਾਂ ਦੇ ਨਾਲ ਕੰਸਰਨ ਵੈਸੇ ਜੀ, ਅਤੇ ਉੱਥੇ ਜਾ ਕੇ ਜਿਹੜਾ ਵੀ ਕੋਈ ਪੇਸ਼ੈਂਟ ਆ ਉਹਨੂੰ ਮਿਲਣਾ। ਹਾਂਜੀ। ਉਹਦਾ ਹਾਲ ਚਾਲ, ਗੱਲਾਂ ਬਾਤਾਂ ਕਰਨੀਆਂ ਨੇ। ਉਹਦੇ 'ਚ ਜਿਹੜੀ ਗੱਲਬਾਤ ਕਰਨੀ ਉਹ ਬਹੁਤ ਕਨਫੀਡੈਂਸ਼ੀਅਲ ਰੱਖਣੀ ਹੈ ਜੀ। ਉਹਦੀ ਗੱਲ ਨਹੀਂ ਕਿਸੇ ਨੂੰ ਦੱਸਣੀ, ਉਹਦੀ ਫੈਮਿਲੀ ਦੀ ਗੱਲ ਨਹੀਂ ਪੁੱਛਣੀ। ਉਹਨੇ ਜੇ ਕਹਿੰਦਾ ਮੈਨੂੰ ਪਾਠ ਸੁਣਾ, ਉਹਨੂੰ ਪਾਠ ਸੁਣਾ ਦੇਣਾ। ਜੇ ਕਹਿੰਦਾ ਮੇਰੀ ਅਰਦਾਸ ਕਰੋ, ਉਹਦੀ ਅਰਦਾਸ ਕਰ ਦੇਣੀ ਹੈ। ਜੇ ਗੱਲਾਂ ਬਾਤਾਂ ਕਰੇ, ਉਹਦੇ ਨਾਲ ਗੱਲਾਂ ਬਾਤਾਂ ਕਰ ਲੈਣੀਆਂ ਨੇ।
ਲੇਕਿਨ ਅਸੀਂ ਉਹਨੂੰ ਚੀਅਰ ਅਪ ਕਰਨ ਦੀ ਟਰਾਈ ਕਰਨੀ ਹੈ, ਉਹਨੂੰ ਵੱਧ ਤੋਂ ਵੱਧ ਪੀਸ ਆਫ ਮਾਈਂਡ ਦੇਣ ਦੀ ਨਾ, ਖੁਸ਼ ਕਰਨ ਦੀ ਜਾਣੀ ਦਿਸ ਵਾਟ ਵੀ ਗੋ ਦੇਪਾ ਕਿ ਤੁਸੀਂ ਮਤਲਬ ਉਸ ਪੇਸ਼ੈਂਟ ਦੀ ਸਪਿਰਿਚੁਅਲ ਵੈਲਬੀਇੰਗ ਨੂੰ ਲੁੱਕ ਆਫਟਰ ਕਰਦੇ ਹੋ। ਬਿਲਕੁਲ ਜੀ। ਅੱਛਾ ਜੀ, ਇਹ ਥੋੜਾ ਮੇਨ ਪਤਾ ਹੈ। ਜਿਵੇਂ ਕਿ ਹੋ ਸਕਦਾ ਹੈ ਉਹ ਪੇਸ਼ੈਂਟ ਨੂੰ ਪਾਠ ਕਰਨਾ ਹੈ, ਗੁਟਕਾ ਸਾਹਿਬ ਦੀ ਜ਼ਰੂਰਤ ਹੈ, ਉਹ ਤੁਸੀਂ ਫਿਰ ਪ੍ਰੋਵਾਈਡ ਕਰਦੇ ਹੋ। ਕੋਈ ਕਿਤਾਬ ਮੰਗਦਾ, ਕੋਈ ਗੁਟਕਾ ਮੰਗਦਾ, ਜਿਹੜੀ ਚੀਜ਼ ਉਹਨੂੰ ਜ਼ਰੂਰਤ ਹੈ ਤੇ ਗੁਟਕਾ ਸਾਹਿਬ ਫ੍ਰੀ ਆਫ ਕਾਸਟ। ਹਾਂ ਜੀ, ਉਹ ਅਸੀਂ ਸਾਡੇ ਕੋਲ ਹੁੰਦਾ ਵੈਸੇ। ਕਈ ਵਾਰ ਦੇਖਿਆ ਜਾਂਦਾ ਹੈ ਕਿ ਨਿਊ ਜਨਰੇਸ਼ਨ ਹੈਗੀ ਫੋਰ ਐਗਜ਼ਾਮਪਲ, ਹਾਂ ਕਈ ਵਾਰ ਹੁੰਦਾ ਹੈ ਕਿ ਬੱਚਿਆਂ ਨੂੰ ਇੰਗਲਿਸ਼ ਪੰਜਾਬੀ ਬਿਲਕੁਲ ਆਉਂਦੀ ਨਹੀਂ। ਗੁਟਕੇ ਇੰਗਲਿਸ਼ ਚ ਵੀ ਸਾਡੇ ਕੋਲ ਜਿਹੜੇ ਗੁਟਕੇ ਹੈਗੇ ਉਹ ਹੈਗੇ ਆ ਇੰਗਲਿਸ਼ ਐਂਡ ਪੰਜਾਬੀ ਦੋਨੇ ਹੈਗੇ ਆ, ਤੇ ਉਹ ਹਰੇਕ ਹੌਸਟਲ ਵਿੱਚ ਅਸੀਂ ਕਾਪੀਆਂ ਭੇਜੀਆਂ, ਤੇ ਉਹ 250 ਮਤਲਬ ਹੌਸਪੀਟਲ ਹੈਗਾ ਜੇ UK ਦੇ ਵਿੱਚ, ਉਹਦੇ ਸਾਰੇ ਥਾਂ ਹੀ ਭੇਜੀਆਂ ਕਾਪੀਆਂ, 4 ਕਾਪੀਆਂ ਭੇਜੀਆਂ। ਉਹ 'ਚ ਨਿਤਨੇਮ ਹੈਗਾ, ਪਲੱਸ ਉਹਦੇ ਵਿੱਚ ਸੁਖਮਨੀ ਸਾਹਿਬ ਦਾ ਵੀ ਹੈਗਾ, ਤੇ ਸੁਖਮਨੀ ਸਾਹਿਬ ਮੈਨੂੰ ਸੈਪਰੇਟ ਭੇਜਿਆ ਹੈਗਾ। ਜੇ ਕਿਤੇ ਉਹਨਾਂ ਨੂੰ ਹੋਰ ਜ਼ਰੂਰਤ ਪਵੇ ਅਸੀਂ ਉਹਨੂੰ ਹੋਰ ਸਪਲਾਈ ਵੀ ਕਰ ਸਕਦੇ ਹਾਂ, ਜੇ ਪੇਸ਼ੈਂਟ ਵੀ ਮੰਗਣ ਤਾਂ ਅਸੀਂ ਉਹਨਾਂ ਨੂੰ ਦੇ ਸਕਦੇ ਜੀ। ਹਾਂ। ਇਹ ਥੋੜਾ ਗੱਲਾਂ ਬਾਤਾਂ ਕਰਕੇ ਮੈਨੂੰ ਇੱਕ ਪਰਸਨਲੀ ਗੱਲ ਯਾਦ ਆ ਗਈ, ਸਾਡੇ ਨਜ਼ਦੀਕ ਰਿਸ਼ਤੇਦਾਰਾਂ ਦੇ ਉਹਨਾਂ ਦੇ ਘਰ ਮਤਲਬ ਛੋਟੀ ਉਹਨਾਂ ਦੇ ਘਰ ਬੇਬੀ ਹੋਇਆ ਸੀ। ਅਨਫੋਰਚੂਨੇਟਲੀ ਦ ਚਾਈਲਡ ਵਾਸ ਪਾਸਡ ਅਵੇ ਸਟ੍ਰੇਟ ਅਵੇ, ਤੇ ਫਿਰ ਉਹ ਮਤਲਬ ਹਸਪੀਟਲ ਵਾਲਿਆਂ ਨੂੰ ਪਤਾ ਨਹੀਂ ਸੀਗਾ ਕਿ ਹੁਣ ਅਸੀਂ ਕ੍ਰੀਮੇਟ ਕਰਨਾ ਹੈ ਜਾਂ ਬਰੀਅਲ ਕਰਨਾ ਹੈ, ਤੇ ਉਹ ਫਿਰ ਮੈਨੂੰ ਫੋਨ ਆਇਆ, ਕਹਿੰਦਾ ਵਾਟ ਸ਼ੈਲ ਆਈ ਡੂ। ਹਾਂ ਕਹਿੰਦੇ ਇੱਥੇ ਅਸੀਂ ਤੁਹਾਨੂੰ ਪੰਜਾਬੀ ਵੀ ਨਹੀਂ ਆਉਂਦੀ, ਇੰਗਲਿਸ਼ ਵੀ ਚੰਗੀ ਤਰ੍ਹਾਂ ਆਉਂਦੀ, ਕਿੱਦਾਂ ਸਮਝਾਈਏ। ਉਹਦੇ ਬਾਅਦ ਪੰਜਾਬੀ ਕਪਲ ਦੇ ਵਰ ਨਿਊ ਇਨ ਦ UK। ਫਿਰ ਮੈਂ ਇੱਥੋਂ ਕਿਸੇ ਦਾ ਨੰਬਰ ਲੈ ਕੇ ਚੈਪਲਨ ਦਾ, ਉਹ ਦੇ ਵਰ ਸਮਵੇਅਰ ਇਨ ਨਾਰਥਰਨ ਇੰਗਲੈਂਡ ਕਲੋਜ਼ ਟੂ ਨਿਊਕਾਸਲ। ਫਿਰ ਮੈਂ ਉੱਥੋਂ ਦੇ ਚੈਪਲਨ ਨੇ ਫਿਰ ਉਹਨੂੰ ਫੋਨ ਕੀਤਾ, ਦੈਨ ਦੇ ਐਕਸਪਲੇਨ ਦ ਹੋਲ ਪ੍ਰੋਸੈਸ। ਤੇ ਇਹ ਵੈਰੀ ਨਾਈਸ, ਮੈਨੂੰ ਬਹੁਤ ਖੁਸ਼ੀ ਹੋਈ ਕਿ you want to maybe say a little bit how it these things work. The thing is we've got this leaflets and ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਆ ਕਿ what happens at death if you want to, ਕਿੱਦਾਂ ਪੰਜ ਕਕਾਰ ਜਿਹੜੇ ਅੰਮ੍ਰਿਤਧਾਰੀ ਹੈ ਉਹਨਾਂ ਨੂੰ ਕਿੱਦਾਂ ਸੰਭਾਲ ਕਰਨੀ ਹੋਣੀ। So this leaflet will give it to the doctors, the professionals, and ਜਿਹੜਾ ਛੋਟਾ leaflet ਆ ਅਸੀਂ patient ਨੂੰ ਦਵਾਂਗੇ ਜਾਂ patient ਦੇ relatives ਨੂੰ ਦਵਾਂਗੇ, ਤਾਂ ਕਿ ਉਹ ਅੱਗੇ ਜਾ ਕੇ ਸਾਰਿਆਂ ਨੂੰ ਦੱਸ ਸਕਣ ਕਿ there is a service for Sikh chaplains, for Sikhs to demand for a chaplain. 30 patients ਜੇ rule of thumb is ਜੇ 30 patients ਉਸ hospital ਦੇ ਵਿੱਚ demand ਕਰਦੇ ਆ ਨਾ, you can have a paid chaplain in that hospital. Right. And so it's good for us to become paid chaplains as well. Good for the community. Good for the community. And then we do prayer days, annual prayer days. We do prayer day for every year, or the Guru Nanak ਦੇ ਜਨਮ ਦਿਨ ਤੇ ਅਸੀਂ ਕਰਦੇ ਹਾਂ ਜੀ। ਅਸੀਂ 5 ਸਾਲ ਲੈ ਕੇ ਉਹਦਾ ਕਰ ਦਿੱਤਾ, ਤੇ ਅਸੀਂ ਉਹਨਾਂ ਉੱਥੇ 40 ਜਗ੍ਹਾ ਤੇ ਕਈਆਂ ਹਸਪਤਾਲਾਂ ਦੇ ਵਿੱਚ ਜਾ ਕੇ ਸੰਗਤ ਨੇ ਜਾ ਕੇ ਉੱਥੇ ਮਤਲਬ ਪ੍ਰੇਅਰ ਕੀਤੀ ਆ ਜਾਂ ਸ਼ਬਦ ਕਹੇ ਆ ਮਤਲਬ, ਤੇ ਬਾਕੀ ਅਰਦਾਸ ਕੀਤੀ ਸਭ ਦੇ ਭਲੇ ਵਾਸਤੇ। ਔਰ ਕਈ ਐਸੇ ਕੋਲ ਸਾਡੇ ਕੋਲ 15 ਹਸਪਤਾਲ ਵੀ ਹੈਗੇ ਆ ਜਿੱਥੇ ਉਹ ਡਿਮਾਂਡ ਆਈ ਸੀਗੀ, ਅਸੀਂ ਫੁੱਲਫਿਲ ਨਹੀਂ ਕਰ ਸਕੇ ਕਿਉਂਕਿ ਸਾਨੂੰ ਉੱਥੋਂ ਲੋਕਲ ਜਿਹੜੀ ਸੰਗਤ ਨੇ ਜਾਂ ਉਹ ਜਾ ਨਹੀਂ ਸਕੀ ਜਾਂ ਕਰ ਨਹੀਂ ਸਕੀ ਜਾਂ ਉਹਨੂੰ ਟਾਈਮ ਨਹੀਂ। ਕਈ ਦਫਾ ਉਹਨੂੰ ਕਹਿੰਦੇ ਤੁਸੀਂ ਕਰੋ, ਤੇ ਪਰ ਉਹਨੂੰ ਟਾਈਮ ਵੀ ਦਿੰਦੇ ਅਸੀਂ, ਪਰ ਉਹਨੇ ਕਿਸੇ ਨੇ ਕੀਤਾ ਨਹੀਂ। ਕਿਉਂਕਿ ਮੋਸਟਲੀ ਬਹੁਤ ਸਾਰੇ ਜਿਹੜੇ ਗੁਰਦੁਆਰੇ ਹੈਗੇ ਆ ਉਹਨਾਂ 'ਚ ਸਾਨੂੰ ਬਹੁਤ ਡਿਫਿਕਲਟੀ ਇਹ ਆਉਂਦੀ ਹੈ ਕਿ ਕਈ ਆਦਮੀ ਉਹ ਗੁਰਦੁਆਰੇ 'ਚ ਹੀ ਰਹਿਣਾ ਚਾਹੁੰਦੇ ਆ, ਬਾਹਰ ਜਾ ਕੇ ਕੋਈ ਸੇਵਾ ਕਰਨਾ ਨਹੀਂ ਚਾਹੁੰਦੇ। ਇਹ ਸਾਡੇ ਧਰਮ ਵਿੱਚ ਬੜੀ ਵੱਡੀ ਕਾਟ ਮੈਂ ਵੇਖ ਰਿਹਾ ਕਿ ਹਰ ਇੱਕ ਬੰਦੇ ਨੂੰ ਹੁੰਦਾ ਮੈਂ ਗੁਰੂ ਘਰ ਜਾ ਕੇ ਭਾਂਡੇ ਮਾਂਜਾਂ, ਜੋੜਿਆਂ ਦੀ ਸੇਵਾ ਕਰਾਂ, ਉਹ ਗੁਰੂ ਘਰ ਨੂੰ ਸੋਹਣਾ ਦਾਨ ਪੁੰਨ ਦੇ ਕੇ ਬਹੁਤ ਸੋਹਣਾ ਬਣਾਈਏ ਆ, ਤੇ ਪਰ ਲੇਕਿਨ ਅਸੀਂ ਬਾਹਰ ਇਨ ਦ ਕਮਿਊਨਿਟੀ ਅਗਰ ਅਸੀਂ ਇਤਿਹਾਸ ਪੜ੍ਹੀਏ ਹੈ ਨਾ, ਤੇ ਅਸੀਂ ਦੇਖਦੇ ਹਾਂ ਕਿ ਇਹ ਵੀ ਇਹ ਤਾਂ ਵੀ ਜਿਵੇਂ ਭਾਈ ਕਨ੍ਹਈਆ ਜੀ ਦਾ ਸਭ ਤੋਂ ਵੱਡਾ ਉਦਾਹਰਣ ਹੈਗਾ ਕਨ੍ਹਈਆ ਜੀ। ਇਹ ਹੈਗਾ ਇਸ ਕਰਕੇ ਅਸੀਂ ਇਹਦੇ ਵਿੱਚ ਵੀ ਸਾਨੂੰ ਹਿੱਸਾ ਲੈਣਾ ਚਾਹੀਦਾ, ਜਾਣਾ ਚਾਹੀਦਾ, ਕਿਉਂਕਿ ਜਿਸ ਟਾਈਮ ਤੇ ਪੇਸ਼ੈਂਟ ਉਹਦੇ ਹੌਸਪੀਟਲ ਗਿਆ ਹੁੰਦਾ ਉਹਦੀ ਕਿੱਦਾਂ ਦੀ ਹਾਲਤ ਹੁੰਦੀ ਆ, ਕਿਸ ਤਰ੍ਹਾਂ ਦੇ ਉਹਦੇ ਮੂਡ ਹੁੰਦਾ, ਕਿੱਦਾਂ ਉਹਨੂੰ ਤੁਸੀਂ ਕਿੱਦਾਂ ਉਹਨੂੰ ਬਲਵਾਨ ਕਰਨਾ, ਉਹ ਜਾ ਕੇ ਤੁਸੀਂ ਉਹਨਾਂ ਗੱਲਬਾਤ ਕਰਨੀ। ਕਈ ਦਫਾ ਹੁੰਦਾ ਕਿ ਜੇ ਕਈ ਦਾ ਹੁਣ ਦੇਖਿਆ ਜਾਵੇ ਬੱਚੇ ਹੁਣ ਅੱਜ ਕੱਲ੍ਹ ਬੜੇ ਲੈ ਕੇ ਬਾਹਰ ਕੰਮ ਕਰਦੇ ਨੇ, ਦੂਰ ਚਲੇ ਜਾਂਦੇ, ਮਾਂ ਬਾਪ ਇਕੱਲੇ ਰਹਿੰਦੇ, ਉਹਨੂੰ ਹੌਸਲਾ ਨੂੰ ਕੋਈ ਦੇਖਣ ਨਹੀਂ ਜਾਂਦਾ ਹਫ਼ਤਾ ਭਰ। ਜੇ ਕੋਈ ਆਦਮੀ ਜਾ ਕੇ ਉਹਨੂੰ ਮਿਲ ਜਾਵੇ, ਹੌਸਲਾ ਵੀ ਕੀ ਹੁੰਦਾ ਕਿ ਮਿਲ ਜਾਵੇ ਜਾਵੇ ਉਹਨੂੰ ਬੜਾ ਖੁਸ਼ ਹੁੰਦੇ ਆ। ਕਈ ਤਾਂ ਉਹਨੇ ਗੱਲਬਾਤ ਕਰਕੇ ਖੁਸ਼ੀ ਹੁੰਦੀ, ਹਾਂ ਜੀ ਮੈਂ ਕਿੱਦਾਂ ਕੀ ਹੈ, ਇਸ ਗੱਲਾਂ ਨਾਲ ਕਿਦਾ ਇਨਸਾਨ ਆਪਣੀ ਜ਼ਬਾਨ ਵਿੱਚ ਨਾ। ਹੁਣ ਕਈ ਪੇਸ਼ੈਂਟਸ ਹੈਗੇ ਸਿਆਣੀ ਉਮਰ ਦੇ ਇੰਗਲਿਸ਼ ਸਮਝ ਨਹੀਂ ਬੋਲ ਆਪਣੀ ਭਾਵ ਕੱਢਣੀ ਚਾਹੁੰਦੇ ਨੇ, ਲੇਕਿਨ ਅਸੀਂ ਸਾਡਾ ਉੱਥੇ ਉਹਨਾਂ ਕੋਲ ਅਸੀਂ ਉਹਨਾਂ ਦੀਆਂ ਸੁਣਨੀਆਂ ਹੀ ਨੇ, ਅਸੀਂ ਆਪ ਦਾ ਨਹੀਂ ਭਾਸ਼ਣ ਦੇਣਾ, ਅਸੀਂ ਟਰਾਈ ਕਰਨੇ ਜੋ ਜਿੰਨਾ ਬੋਲਣਾ ਬੋਲ ਲਵੇ, ਤੇ ਫਿਰ ਉਹਨੂੰ
ਹੱਲਾਸ਼ੇਰੀ ਜਾਂ ਸ਼ਾਬਾਸ਼ ਦੇਣੀ ਹੈ ਪਰ ਜੋ ਨਹੀਂ ਬੋਲਦੇ ਤੁਸੀਂ ਉਹਨੂੰ ਪ੍ਰਾਈਵੇਟ ਪੂਰੀ ਕਵਰੇਜ ਉੱਥੇ ਹੀ ਛੱਡ ਦੇਣਾ ਜੀ। ਅਸੀਂ ਉਹਦੇ ਘਰ ਦਾ ਐਡਰੈਸ ਨਹੀਂ ਲੈਣਾ, ਅਸੀਂ ਉਹਦੇ ਘਰ ਦਾ ਟੈਲੀਫੋਨ ਨਹੀਂ ਲੈਣਾ, ਨਾ ਅਸੀਂ ਆਪਦਾ ਉਹਨੂੰ ਦੇਣਾ ਜੀ ਜੀ ਬਈ ਸਾਨੂੰ ਵੀ ਘਰ ਟੈਲੀਫੋਨ ਕਰੇ। ਹਾਂਜੀ ਸਾਡਾ ਉਹਦਾ ਨਾਲ ਜਿਹੜਾ ਰਿਲੇਸ਼ਨਸ਼ਿਪ ਆ ਹਸਪੀਟਲ ਦੇ ਵਿੱਚ ਹੀ ਆ, ਉੱਥੇ ਬਣਨੀ ਆ, ਉੱਥੇ ਖਤਮ ਹੋ ਜਾਣੀ। ਕਿਉਂਕਿ ਉਹ ਪੇਸ਼ੈਂਟ ਉਹ ਹਸਪੀਟਲ ਦੀ ਚੈਪਲੈਂਸੀ ਦੇ ਥਰੂ ਸਾਡੇ ਕੋਲ ਆਏਗਾ, ਕਿਉਂਕਿ ਇਫ ਯੂ ਸਟਾਰਟ ਗਿਵਿੰਗ ਯੋਰ ਟੈਲੀਫੋਨ ਨੰਬਰ ਟੂ एवरीवन ਯੂ ਗੋਇੰ ਬੀ ਅਨਡੇਟਡ ਵਿਦ ਫੋਨ ਕਾਲਸ ਐਂਡ ਫਿਰ ਤੁਸੀਂ ਆਊਟਸਾਈਡ ਹਸਪੀਟਲ ਜਾ ਕੇ ਵੀ ਉਹਨਾਂ ਦੀ ਸੇਵਾ ਕਰਨੀ ਪਏਗੀ, ਵਿਚ ਇਜ਼ you've got to look after your families as well. So you have to draw a line somewhere. You have to draw a line somewhere, yes. ਉਹ ਆਪਣਾ ਦੇਖਣਾ ਮੈਂਡੇਟ ਕਿੱਥੇ ਦਾ ਕੀ ਹੈ, ਸਾਰਾ ਮੈਂਡੇਟ ਹੈ ਸਿਰਫ ਹਸਪਤਾਲ ਤੱਕ। ਜਿਹੜੇ ਗੋਰੇ ਜਿਹੜੇ ਕ੍ਰਿਸਚੀਅਨ ਚੈਪਲਨ ਨੇ ਹਸਪੀਟਲ ਦੇ ਆ ਵੈਰੀ ਹੈਲਪਫੁਲ। ਹਾਂਜੀ ਤੇ ਹੁਣ ਵੀ ਸਾਨੂੰ ਡਿਮਾਂਡ ਹੈ, ਜਿਹੜੇ ਹਸਪੀਟਲ ਮੈਂ ਜਾਣਾ ਬਿਕਸ ਕ੍ਰਾਸ, ਅਸੀਂ ਅਰਦਾਸ ਕਰਨ ਗਏ ਸੀ, ਉਹ ਕਹਿੰਦੇ ਜੀ ਯੂ ਆਰ ਵੈਲਕਮ ਇਫ ਯੂ ਵਾਂਟ ਕਮ ਅਗੇਨ। ਹਾਂਜੀ ਪਾਠ ਕਰੋ ਬਹਿ ਕੇ, ਤੁਹਾਡੇ ਵਾਸਤੇ ਕਮਰਾ ਹੈ, ਅਰਦਾਸ ਕਰ ਜਾਓ, ਤੇ ਅਸੀਂ ਫਿਰ ਸ਼ਾਇਦ 2-4 ਮਹੀਨੇ ਬਾਅਦ ਫਿਰ ਉੱਥੇ ਜਾ ਕੇ ਜ਼ਰੂਰ ਕਰਕੇ ਆਵਾਂਗੇ। ਵੈਰੀ ਗੁੱਡ। ਕੀ ਤੁਸੀਂ ਤੁਹਾਡੀ ਜੋ ਸੇਵਾਵਾਂ ਹਨ ਸਿਰਫ ਸਿੱਖ, ਕਿਉਂਕਿ ਤੁਸੀਂ ਕਿਹਾ ਮਲਟੀ ਫੇਥ ਚੈਪਲੈਂਸੀ ਗਰੁੱਪ ਹੈ, ਕਿ ਸਿਰਫ ਸਿੱਖ ਪੇਸ਼ੈਂਟਸ ਤੱਕ ਹੀ ਲਿਮਿਟਡ ਹਨ, ਜਾਂ ਤੁਸੀਂ ਭਾਵੇਂ ਹਰ ਤਰ੍ਹਾਂ ਦੇ ਬੰਦੇ ਨੂੰ ਤੁਸੀਂ ਆਪਣੀ ਸੇਵਾ ਦੇ ਸਕਦੇ ਹੋ? You call generic chaplains. ਹਾਂਜੀ ਤੁਸੀਂ ਪਹਿਲਾਂ ਤਾਂ ਜਾਓਗੇ ਕਿ ਜੇ ਤੁਹਾਨੂੰ ਰਿਫਰਲਸ ਆਈਆਂ ਹੋਣਗੀਆਂ ਸਿੱਖਾਂ ਦੇ ਕੋਲੋਂ ਕਿ ਕੋਈ ਰਿਫਰਲ ਆਈ ਹੈ, ਹਾਂਜੀ, ਬਟ ਜਦੋਂ ਤੁਸੀਂ ਵਾਰਡ ਦੇ ਵਿੱਚ ਜਾਣਾ ਆ, ਜੇ ਕੋਈ ਰਿਫਰਲ ਨਹੀਂ ਆਈ ਨਾ, ਯੂ ਵਿਲ ਮੀਟ ਐਵਰੀ ਪੇਸ਼ੈਂਟ ਐਂਡ ਆਸਕ them if it is if somebody says I don't belong to this faith but I need somebody, you go back to the chaplaincy and tell them that this person needs an imam here or a pandit there for the Hindus, or a Christian or a Roman. So you cater for everyone. Or maybe they simply want a holy book of their religion, and you can help them get them. Yeah, go back to the chaplaincy department and ask them this is what they needed, and you may be able to deliver that. Yes, to we them. can deliver that. Yeah. So at the next ਪਰ visit. ਗੱਲ ਇਹ ਹੈ ਜੀ, ਬਾਹਰਲੇ ਤਾਂ ਡਿਮਾਂਡ ਕਰ ਲੈਣਗੇ ਜੀ, ਸਾਡੇ ਆਪਣੇ ਨਹੀਂ ਡਿਮਾਂਡ ਕਰਦੇ ਵੀ ਸਾਨੂੰ ਬੰਦਾ ਚਾਹੀਦਾ। ਇੱਥੇ ਸਾਨੂੰ ਤਕਲੀਫ ਹੈ, ਇਹਦੇ ਵਾਸਤੇ ਅਸੀਂ ਰੌਲਾ ਪਾ ਰਹੇ ਹਾਂ ਸਾਰੇ ਵੀ। ਤੁਹਾਨੂੰ ਕੀ ਲੱਗਦਾ ਕਿ ਕਾਰਨ ਕੀ ਹੈ ਕਿ ਆਪਣੇ ਲੋਕ ਚੈਪਲੈਂਸੀ ਲਈ ਡਿਮਾਂਡ ਨਹੀਂ ਕਰਦੇ, ਤੇ ਹੁਣ ਇਹ ਤੁਹਾਨੂੰ ਖੁੱਲਾ ਮੌਕਾ ਮਿਲਿਆ ਹੈ? ਮੇਰਾ ਖਿਆਲ ਤਾਂ ਹੈ ਜੀ ਉਹਨਾਂ ਨੂੰ ਵੈਸੇ ਪਤਾ ਹੀ ਨਹੀਂ ਵੀ ਸਾਡੇ ਕੋਲ ਗੱਲ ਕਰਨ ਵਾਲਾ ਆ ਸਕਦਾ ਨਹੀਂ, ਇਹ ਵੀ ਗੱਲ ਪੱਕੀ ਹੈ। ਚਲੋ ਉਹ ਅੱਜ ਗੁਰੂ ਦੀ ਕਿਰਪਾ ਨਾਲ ਅਸੀਂ ਉਹ ਵੀ ਗੱਲ ਹੈ। ਦੂਸਰਾ ਕਈ ਦਫਾ ਘਰ ਦੇ ਵੀ ਕਹਿੰਦੇ ਨੇ ਵੀ ਬਾਬਾ ਜੀ ਕੋਈ ਨਹੀਂ, ਅਸੀਂ ਗੁਰਦੁਆਰੇ ਅਰਦਾਸ ਕਰਾ ਦਾਂਗੇ, ਗਿਆਨੀ ਜੀ ਨੂੰ ਕਹਿਤਾ ਜੀ ਅਸੀਂ ਉੱਥੇ ਲਿਖਾਇਆ ਹੈ, ਤੁਹਾਨੂੰ ਕਿਸੇ ਨਾਲ ਗੱਲ ਕਰ। ਉਹਨਾਂ ਨੂੰ ਸਾਨੂੰ ਇਹ ਵੀ ਡਰ ਰਹਿੰਦਾ ਵੀ ਖਬਰ ਨਹੀਂ ਘਰ ਦੀਆਂ ਗੱਲਾਂ ਪੁੱਛਣਗੇ ਜਾਂ ਕਰਨਗੇ। ਅਸੀਂ ਥੋੜ੍ਹੇ ਵਹਿਮੀ ਵੀ ਹੈਗੇ, ਹਾਲਾਂਕਿ ਘਰ ਦੀਆਂ ਗੱਲਾਂ ਅਸੀਂ ਉੱਥੇ ਪੁੱਛਣ ਨਹੀਂ ਜਾਂਦੇ। ਕਿਸੇ ਚੈਪਲਨ ਦਾ ਕੋਈ ਹੱਕ ਨਹੀਂ ਕਿਸੇ ਨੂੰ ਘਰ ਦੀ ਗੱਲ ਪੁੱਛੇ, ਜਾਂ ਉਹਦਾ ਵੀ ਕੋਈ ਉਹਦੀ ਬਿਮਾਰੀ ਵੀ ਨਹੀਂ ਕਿਸੇ ਨੂੰ ਦੱਸ ਸਕਦੇ, ਨਾ ਅਸੀਂ ਉਹਦੀ ਬਿਮਾਰੀ ਪੁੱਛੀ ਤਾਂ ਹਾਲ ਚਾਲ ਹੀ ਪੁੱਛਣਾ ਸੀ। You are there to be a friend. You are there to be a friend. ਤਾਂ ਕੰਫਰਟ ਦੇਣ ਵਾਸਤੇ ਜਾ ਰਹੇ ਹਾਂ ਹਾਂ ਜੀ। We want to make him happy, comfortable. So why cannot a Granthi of Gurdwara can do that? Granthi can do, ਲੇਕਿਨ ਉਹ ਜੌਬ ਕਰ ਰਹੇ ਹੁੰਦੇ ਨੇ। ਨੰਬਰ 1 ਤਾਂ ਜਦੋਂ ਕਿਸੇ ਨੂੰ ਲੋੜ ਆ ਉਹ ਸ਼ਾਇਦ ਨਾ ਜਾ ਸਕਣ, ਸ਼ਾਇਦ ਉਹ ਪਾਠ ਦੀ ਡਿਊਟੀ ਤੇ ਬੈਠੇ ਹੋਣ। ਤੇ ਦੂਜਾ ਲੈਂਗੁਏਜ ਬੈਰੀਅਰ ਹੀ ਹੈਗਾ, ਮੋਸਟ ਗ੍ਰੰਥੀਜ਼ ਡੋਨਟ ਸਪੀਕ ਇੰਗਲਿਸ਼। ਬਿਲਕੁਲ ਨਾ ਜੀ, ਲੈਂਗੁਏਜ ਦੀ ਬੜੀ ਵੱਡੀ ਪ੍ਰੋਬਲਮ ਹੈ। ਜੇ ਹੁਣ ਰਸਤਾ ਵੀ ਪੁੱਛਣਾ ਤਾਂ ਵੀ ਨਹੀਂ ਜਾ ਸਕਦਾ, ਉਹਨੂੰ ਕੋਈ ਲੈ ਕੇ ਜਾਊ ਤਾਂ ਇਕੱਲਾ ਗ੍ਰੰਥੀ ਨਹੀਂ, ਫਿਰ 2 ਜਾਣੇ ਜਾਣਗੇ। ਜੀ ਜੀ ਜੀ, ਉਹਨੂੰ ਕੋਈ ਲੈਣ ਆਉ, ਛੱਡਣ ਜਾਊਗਾ। ਜਿਹੜਾ ਕੋਈ ਜਾਣ ਕੋਈ ਬਾਹਲਾ ਪ੍ਰੋਫੈਸ਼ਨਲ ਆ ਜਾਂ ਲੋਕਲ ਆ ਉਹ ਤਾਂ ਚਲੇ ਜਾਊ। ਤੇ ਦੂਸਰਾ ਫਿਰ ਛੁੱਟੀ ਲਊਗਾ, ਤੇ ਜਿੱਦਣ ਉਹਨੂੰ ਜਿਸ ਤੋਂ ਉਹਨੂੰ ਜ਼ਰੂਰਤ ਆ ਉਸ ਤਰ੍ਹਾਂ ਸ਼ਾਇਦ ਨਾ ਜਾ ਸਕਦਾ। ਕੰਮ ਇਹ ਵਲੰਟੀਅਰ ਸਰਵਿਸ ਆ ਮੋਸਟਲੀ, ਗ੍ਰੰਥੀ ਦੀ ਵਲੰਟੀਅਰ ਸਰਵਿਸ ਇੱਥੇ ਹਸਪੀਟਲ ਜਾ ਕੇ, ਕਿਉਂਕਿ ਉਹ ਗੁਰਦੁਆਰੇ 'ਚ ਪੇਡ ਜੌਬ ਕਰਦੇ ਨੇ। ਦੈਟਸ ਕਰੈਕਟ। ਉਹਨਾਂ ਨੂੰ ਇਹ ਵੀ ਲੱਗਦਾ ਵੀ ਅਸੀਂ ਹੁਣ ਸਾਨੂੰ ਮੁਫਤ ਦੀਆਂ ਅਰਦਾਸਾਂ ਜਾਂ ਪਾਠ ਕਰਨ ਲੈ ਚੱਲੇ ਨੇ। ਜੀ ਜੀ ਜੀ, ਤੇ ਇਸ ਕਰਕੇ ਵੀ ਬੜੇ ਇੰਟਰਸਟਡ ਨਹੀਂ ਹੈਗੇ। To do ਸੇਵਾ ਵਲੰਟੀਅਰਿੰਗ ਹੋਵੇ ਆਪਣੇ ਮਨ ਦੇ ਵਿੱਚੋਂ ਜੇ ਤੁਸੀਂ ਕਰੋ, ਇਟ ਗਿਵਸ ਯੂ ਅ ਲੋਟ ਆਫ ਫਰੂਟਫੁਲ ਥਿੰਗਸ। ਬਿਲਕੁਲ, ਕਿਉਂਕਿ ਤੁਸੀਂ ਇੱਕ ਤਾਂ ਸੇਵਾ ਔਰ ਸਿਮਰਨ ਦੇ ਨਾਲ ਤੁਸੀਂ ਆਪ ਅਪਲਿਫਟ ਹੁੰਦੇ ਆ ਜੀ। ਐਂਡ ਜੇ ਤੁਹਾਡੀ ਇਮੇਜ ਔਰ ਸੈਲਫ ਇਮੇਜ ਅੱਛੀ ਹੋਵੇ, ਚੜ੍ਹਦੀ ਕਲਾ ਵਾਲੀ ਹੋਵੇ, ਤੇ ਤੁਸੀਂ ਜਾ ਕੇ ਪੇਸ਼ੈਂਟ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਕੋਸ਼ਿਸ਼ ਕਰੋਗੇ ਉਹਨਾਂ ਨੂੰ ਉੱਪਰ ਲਿਆਉਣ ਨੂੰ। ਯੂ ਡੋਂਟ ਵਾਂਟ ਦੈਟ ਪੇਸ਼ੈਂਟ ਟੂ ਗੋ ਫਰੋਮ general hospital into depression or mental problems. So that is the main aim of a chaplain, is to give them safe space, to give them meaning of and a purpose in life, ताकि उत्थे ही ठीक हो जाएं and back to their families. Do you
hold some kind of surgeries in the local gurdwara to explain them, or maybe ਤੁਹਾਨੂੰ ਗੁਰੂ ਲੋਕਲ ਗੁਰੂ ਘਰ ਕਹਿੰਦੇ ਹਾਂ ਜੀ ਆਓ ਜੀ ਸੰਡੇ ਦੇ ਦੀਵਾਨ ਤੇ ਆਓ, ਤੁਹਾਨੂੰ ਅਸੀਂ ਮੌਕਾ ਦੇਵਾਂਗੇ ਸਟੇਜ ਤੇ 10 ਮਿੰਟ 15 ਮਿੰਟ ਗੱਲ ਕਰਨ ਦਾ, ਤੇ ਸੰਗਤ ਦੇ ਰੂਬਰੂ ਹੋ ਤੇ ਦੱਸੋ ਤੁਸੀਂ ਕੀ ਕਰਦੇ ਹੋ। ਕਈ ਹੈਗੇ ਗੁਰਦੁਆਰਾ 2-4 ਗੁਰਦੁਆਰਿਆਂ ਨੇ ਤੁਹਾਨੂੰ ਕਿਹਾ, ਬਾਕੀ ਮੈਜੋਰਿਟੀ ਗੁਰਦੁਆਰਿਆਂ ਨੇ ਕਿਸੇ ਨੂੰ ਕੋਈ ਅਸੀਂ ਚਿੱਠੀਆਂ ਭੇਜਦੇ ਹਾਂ, ਤੁਹਾਨੂੰ ਉਹ ਚਿੱਠੀ ਦਾ ਕੋਈ ਜਵਾਬ ਹੀ ਨਹੀਂ ਆਉਂਦਾ। That's very, very shameful. I mean, and I'm very surprised. I mean, but I must say my local gurdwara here, only both, I'm not sure what they do with chaplaincy, but I know like Satam Singh Virdi ji, what he does, they har mahine ek baar, they take the whole team, Guru Ghar to Kirtani naal ਲੈ ਕੇ, ਗ੍ਰੰਥੀ ਸਾਹਿਬ ਨਾਲ ਲੈ ਕੇ, ਗੁਰੂ ਘਰ ਦੇ ਪ੍ਰਬੰਧਕ ਸੱਜਣ ਨਾਲ ਲੈ ਕੇ, ਉਹ ਜਾਂਦੇ ਆ 올ਡ ਏਜ ਹੋਮ ਤੇ ਉਹ ਫਿਰ ਕੀਰਤਨ ਕਰਦੇ ਉੱਥੇ। ਹਾਂਜੀ, ਉਹ ਕੀਰਤਨ ਕਰਦੇ ਆ, it's lovely. I think they started like few years ago, and it's going on very well. So once a month, ਉਹ ਸਾਰੇ ਆ ਕੇ, ਮੈਂ ਫੋਟੋਆਂ ਵੇਖੀਆਂ, ਬਜ਼ੁਰਗ ਮਾਤਾਵਾਂ ਕੀਰਤਨ ਸੁਣਦੀਆਂ, ਕਹਿੰਦੇ ਅਸੀਂ ਗੁਰੂ ਘਰ ਜਾ ਨਹੀਂ ਸਕਦੇ, they are too old to go, they are too frail, and Guru Ghar comes to them. Yes. And that's such a fantastic, and matlab bahut shalagayog gal hai, and I think that's a prime example we all need to follow, other gurdwara need to follow। ਇਸ ਤਰ੍ਹਾਂ ਦੇ ਕਰਕੇ 2-4 ਜਗ੍ਹਾ ਹੋਰ ਵੀ ਹੈਗਾ ਜਿੱਥੇ ਲੋਕੀ ਮਹੀਨੇ ਪਿੱਛੋਂ ਜਾ ਕੇ ਕੀਰਤਨ ਕਰਦੇ ਨੇ। ਕਈ ਐਸੀਆਂ ਜਗ੍ਹਾ ਹੈਗੀਆਂ ਇੱਥੇ ਬੀਬੀਆਂ ਹੁੰਦੀਆਂ ਤੇ ਉਹ ਆ ਕੇ ਸੁਖਮਨੀ ਸਾਹਿਬ ਪਾਠ ਕਰ ਜਾਂਦੀਆਂ ਨੇ, ਤੇ ਉਹ ਆਪਣੇ ਉਹਦੇ ਆਪਣਾ ਹੁੰਦਾ ਕਿ ਉਹਨੂੰ ਕਹਿੰਦੇ ਆ ਪ੍ਰੇਅਰ ਰੂਮ ਹੁੰਦਾ, ਉੱਥੇ ਪ੍ਰੇਅਰ ਰੂਮ ਸਾਰੇ ਇੱਕ ਵਾਸਤੇ ਬਣਾਇਆ, ਤੂੰ ਜਾ ਕੇ ਉੱਥੇ ਜਾ ਕੇ ਤੁਸੀਂ ਕਰ ਸਕਦੇ ਆ। ਇਸ ਤਰ੍ਹਾਂ ਉਹ ਕਰਦੇ ਨੇ, ਤੇ ਉਹ ਬਹੁਤ ਜਗ੍ਹਾ ਹੈਗਾ, ਪਰ ਮੈਜੋਰਿਟੀ ਸਾਨੂੰ ਹਰੇਕ ਹਸਪਤਾਲ ਦੇ ਵਿੱਚ ਬਸ ਚਾਹੀਦਾ ਜੀ, ਨਾਟ ਇੱਕ ਜਗ੍ਹਾ ਨਹੀਂ, ਇੱਕ। ਔਰ ਕਈ ਦਫੇ ਸਾਨੂੰ ਇਹ ਵੀ ਇੱਕ ਚੈਪਲਿਨ ਸਾਨੂੰ 2 ਚਾਹੀਦੇ ਆ ਜਾਂ 3 ਵੀ ਹੋ ਸਕਦੇ ਆ। ਕਈ ਦਫਾ ਐਮਰਜੈਂਸੀ ਸਾਨੂੰ ਕੋਈ ਕਾਲ ਆ ਜਾਂਦਾ ਕਿ ਤੁਸੀਂ ਆਓ ਜੀ, ਸਾਨੂੰ ਹੁਣ ਚਾਹੀਦਾ, ਤੇ ਇੱਕ ਆਦਮੀ ਨਹੀਂ ਜਾਂਦਾ, ਕਿਤੇ ਬਾਈ ਚਾਂਸ ਉਹ ਕਿਤੇ ਗਿਆ ਹੁੰਦਾ, ਕਿ ਉਹ ਆਪਣੇ ਕੰਮ ਤੇ ਗਿਆ ਜਾਂ ਕੁਝ ਹੋਰ ਕਿਸੇ ਬਾਅਦ, ਅਸੀਂ ਸੈਕਿੰਡ ਨੂੰ ਕਹਿ ਦਈਏ, ਜੇ ਸੈਕਿੰਡ ਨਹੀਂ ਜਾਂ ਥਰਡ ਨੂੰ ਕਹਿ ਸਕੀਏ। ਅਸੀਂ ਸਾਡਾ ਇਹ ਸਾਡਾ aim ਹੈਗਾ ਵੀ ਤੁਸੀਂ ਬਣਾ ਦਿਓ। We've got a database of 230 people, but from this 230 people, only 50 people have given authorization documentation, and those are the people who will go on to the National Sikh Chaplaincy Register. The reason why authorization is to be done is so that we can account for that person who goes into the hospital, to say that this person is not a fake Sikh. ਜਾਂ ਕਿ ਤੁਸੀਂ ਜਾ ਕੇ ਆਪਣੀ ਕੋਈ ਵੀ ਤੁਸੀਂ ਬਿਲੀਫ ਜਿਹੜਾ ਆ, ਕੋਈ ਬਾਬਿਆਂ ਨੂੰ ਮੰਨਦੇ ਆ, ਕੋਈ ਯੂ ਡੋਂਟ ਸਟਾਰਟ ਪ੍ਰੀਚਿੰਗ ਦੈਟ ਯੂ ਆਰ ਡੂਇੰਗ ਦ ਕੋਡ ਆਫ ਕੰਡਕਟ, ਐਸਪੈਸ਼ਲੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਦਸਾਂ ਗੁਰੂਆਂ ਨੂੰ, ਐਂਡ ਦੈਟਸ ਇਟ। ਦੈਟਸ what we want as a chaplain, all over. Acha, fir not the branches of the branches nahi, only. Then what you need is we will ask you to sign a contract of understanding, ਉਹਦੇ ਵਿੱਚ ਅਸੀਂ ਆਪਣੀ authorization documents ਦੇਵਾਂਗੇ, sections 12 to 22. That authorization booklet has been approved by the Multi-Faith Healthcare Chaplaincy group. So ਤੁਸੀਂ ਪੜ੍ਹ ਕੇ ਉਹ contract sign ਕਰ ਦੇਣਾ। Then you give a reference from a gurdwara where you go locally ਜਿੱਥੇ ਜਾਂਦੇ ਆ, ਤਾਂ ਕਿ people recognize you that you are really a Sikh. You're a Sikh. You're attending the gurdwara for so many years, for example. The second reference is from an individual who knows you for more than 3 years, ਤਾਂ ਕਿ ਉਹ ਤੁਹਾਡਾ character reference ਬਣ ਜਾਂਦਾ। So what happens is ਜਦੋਂ ਤੁਸੀਂ hospital ਦੇ ਵਿੱਚ go for once you've given those documentations to us, ਅਸੀਂ ਫਿਰ ਤੁਹਾਨੂੰ ਇੰਟਰੋਡਕਟਰੀ ਲੈਟਰ ਦੇਵਾਂਗੇ ਕਿ ਤੁਸੀਂ ਉਹ ਚੈਪਲਨਸ ਡਿਪਾਰਟਮੈਂਟ ਆਪਣੇ ਜਿੱਥੇ ਤੁਸੀਂ ਸੇਵਾ ਕਰਨੀ ਆ, ਤੁਸੀਂ ਉੱਥੇ ਜਾ ਕੇ ਲੈ ਕੇ ਜਾਓ, ਔਰ ਦੈਨ ਦੇ ਵਿਲ ਨੋ ਦੈਟ ਯੂ ਆਰ ਐਨ ਆਥੋਰਾਈਜ਼ਡ ਪਰਸਨ, ਬਿਕਾਜ਼ ਦੈਟ ਲੈਟਰ from me goes to that the person who's interested in it. Sure. So then they will contact me to say, this person has brought this letter and we're going to start the process. They will do their health screening themselves. They will give them their national health training, but we give our Sikh specific training, ਤਾਂ ਕਿ ਜਦੋਂ ਆਪਣਾ ਸਿੱਖ ਜਾਵੇ ਉਹਨਾਂ ਨੂੰ ਪਤਾ ਲੱਗੇ ਕਿ health protocols ਕੀ ਆ, and so I can talk about the training a little bit later on. Don't you think that maybe somebody would say, oh, why should I go through all the paperwork? Maybe I just go. That's, I think, would be reason to say, oh, let's go to Gurdwara and do the charu di seva ya pande di seva. For example, when you think seva, fark hai, you think will it have any benefit in terms of their personal career? Maybe they're not willing to become a chaplain as such. Maybe they are doing something else in their life, but doing the seva
they might get some kind of like character reference or volunteer certificate through you guys, you think? We give certificates once you've done our training. I think that's just a feather in your cap to progress further if you wanted to. Chalo jade retired bande ਉਹਨਾਂ ਨੇ ਕੀ career ਬਣਾਉਣਾ, but at least ਤੁਹਾਡੇ ਆਪਣੇ ਮਨ ਦੀ ਸ਼ਾਂਤੀ ਸੇਵਾ ਕਰਨੀ is one of the principles of Sikhism. ਬਿਲਕੁਲ ਜੀ, ਬਿਲਕੁਲ. So ਜੇ ਤੁਸੀਂ Sikhism ਦੇ ਉੱਤੇ ਚੱਲਦੇ ਆ, and I suppose it has to come within yourself to say that ਤੁਸੀਂ ਆਪਣੀ ਸੇਵਾ ਕਰਨੀ ਹੈ without any rewards in it. Out of 240 volunteers, interested persons, how many think the ratio is of young people? Not many young people, because they want to be paid. No, they're looking for careers in other fields. Yeah, but maybe the young people, if you do this seva at part time, maybe you're studying or maybe you're looking for work, that'll help you in your career in future. You'll get reference. If you look at the university guys, if and any university students, if they've written something that they're doing charities. Yes. Seva for charity. Exactly. That holds a lot of it does. plus points. It does. In their future job prospects, as well as higher studies. It is because you're a whole person, not just academically, but you are also looking after. And after all, once you grow old, you're going to have to put back in through the community what you have taken from them. Do you want to talk about the training? How the training starts? Training is in 6 parts, and phase 1 will cover part 1, part 2 and part 3. Part 1 has all the competencies and capabilities included in it. So module 1 and module 2 will have what chaplaincy departments do, how do you communicate with the people, how you listen, the listening skills, and how you can be aware of assumptions when you think that person may be old, he doesn't know anything. You don't make assumptions of these people. You then help the person with grief and loss. Jis tarah huni tusi das rahe sige ki some little baby died. How do you then help that person go through the grief cycle? And what is healing? Spiritual pain kiya, ਉਹਨਾਂ ਦੀ healing ਕਿੱਦਾਂ ਕਰਨੀ ਹੈ? Healing medicine can heal you, but how can you heal your spiritual, the soul? That we can tell them to read Gurbani, and that will heal your soul. ਗੁਰਬਾਣੀ ਜਿਹੜੀ ਹੈਗੀ ਨਾ ਉਹ ਕਹਿੰਦੀ ਆ ਸਰਵ ਰੋਗ ਕਾ ਔਖਦ ਨਾਮ। ਬਿਲਕੁਲ ਜੀ। ਜਿਹੜਾ ਔਖਦ ਨਾਮ ਦੀ ਜੇ ਬਾਣੀ ਤੇ ਤੁਸੀਂ ਸਮਝਾਓਗੇ ਤਾਂ ਉਹਨੂੰ ਕਹੋਗੇ ਆ ਜਿਹੜਾ ਨਾਮ ਹੈ ਨਾ ਇਹ ਸਭ ਤੋਂ ਬੜਾ ਚੀਜ਼ ਹੈ, ਸਭ ਤੋਂ ਵੱਡੀ ਔਸ਼ਧੀ ਹੈ, ਬੜੀ ਰੋਸ਼ਨੀ ਹੈ ਇਹਦੇ ਵਿੱਚ, ਸਭ ਇਹਦੇ ਵਿੱਚ ਤਾਕਤ ਹੈਗੀ ਆ ਕਿ ਜਿਹੜੇ ਦੇਖਿਆ ਜਾਵੇ ਜਿਹੜੇ ਇਹ ਸ਼ਬਦ ਇੰਨੀ ਪਾਵਰ ਹੈ ਜੀ ਕਿ ਬਹੁਤ ਪਾਵਰ ਹੈ। ਬਿਲਕੁਲ ਜੀ, ਬਿਲਕੁਲ। ਤੇ ਇਸ ਕਰਕੇ ਇਹਨੂੰ ਫਿਰ ਤੁਸੀਂ ਉਹਨੂੰ ਸਮਝਾਓ ਵੀ ਤੁਸੀਂ ਵਾਹਿਗੁਰੂ ਸਿਮਰਨ ਕਰੋ ਜਾਂ ਆਪਣੇ ਆਪ ਕੁਛ ਨਾ ਕੁਛ ਕਰਦੇ ਰਹੋ, ਤੁਹਾਡੀ ਇਹ ਪਰਮਾਤਮਾ ਹੈਲਪ ਕਰੇਗਾ। ਤੇ ਇਸ ਤਰ੍ਹਾਂ ਕਰਕੇ ਸਾਨੂੰ ਇਹ ਵੀ ਚੀਜ਼ ਇਹਨਾਂ ਨੂੰ ਦੱਸਦੇ ਹਾਂ ਕਿ ਆਹ ਚੀਜ਼ਾਂ ਦੀ ਸ਼ਬਦ ਤੁਸੀਂ ਰੱਖੋ, ਗੱਲ ਕਰੋ, ਉਹ ਤੇ ਬਾਣੇ ਤੇ ਰੱਖੋ। ਤੇ ਉਹ ਸੇਵਾਦਾਰ ਨੂੰ ਮਤਲਬ ਟ੍ਰੇਨ ਕਰਦੇ ਸਮਾਜ ਸੁਭਾਵਿਕ ਹੈ, ਉਹ ਸੇਵਾਦਾਰ ਧਾਰਮਿਕ ਪ੍ਰਵਿਰਤੀ ਦਾ ਬੰਦਾ ਹੈ ਨਾ, ਹੈ ਨਾ? ਆਈ ਮੀਨ ਉਹਨੂੰ ਬਾਣੀ ਥੋੜੀ ਆਉਣੀ ਚਾਹੀਦੀ ਹੈ। ਬਿਲਕੁਲ ਜੀ, ਪਾਣੀ ਜਬ ਤਾਂ ਹੀ ਕਹਾਂ ਗੱਲ ਆਪ ਤਾਂ ਹੀ ਬੰਦਾ ਸਮਝਦਾ, ਜੇ ਆਪ ਹੀ ਨਹੀਂ ਉੜਾੜਾ ਆਉਂਦਾ ਦੂਜੇ ਨੂੰ ਕੀ ਸਿਖਾਏਗਾ ਬੰਦਾ? ਪਰ ਜਿਹੜਾ ਵੀ ਉੱਥੇ ਲੱਗ ਜਾਵੇ ਨਾ ਫਿਰ ਉਹਨੂੰ ਨਸ਼ਾ ਹੀ ਹੋ ਜਾਂਦਾ ਜੀ। ਇੱਕ ਤਾਂ ਸੈਟੀਸਫੈਕਸ਼ਨ ਬਹੁਤ ਹੁੰਦੀ ਹੈ, ਔਰ ਉਹਨੂੰ ਪਲੇਅਰ ਬਹੁਤ ਹੁੰਦਾ ਵੀ ਮੈਂ ਚਲੋ ਯਾਰ ਕਿਸੇ ਭੈਣ ਭਾਈ ਦੇ ਕੰਮ ਆਸਤੇ ਜਿਹੜਾ ਮੈਨੂੰ ਜਾਣਦਾ ਵੀ ਹੈ ਨਹੀਂ। ਹਾਂਜੀ ਹਾਂ, ਗੱਲਾਂ ਜਾਣਦੇ ਆਂ ਤਾਂ ਆਪਾਂ ਸਾਰੇ ਕਰਦੇ ਹਾਂ। ਕਿਸੇ ਸਟ੍ਰੇਂਜਰ ਨੂੰ ਜਾ ਕੇ ਤੁਸੀਂ ਜਾਂ ਮਿਲਦੇ ਹੋ ਨਾ, ਬਿਲਕੁਲ, ਤੇ ਉਹਦੇ ਕੋਲ ਵਾਹਿਗੁਰੂ ਕਹਿੰਦੇ, ਉਹਦੇ ਮੂੰਹ ਵਾਹਿਗੁਰੂ ਕੋਲ ਜਿਹਨੂੰ ਮੈਂ ਮਿਲ ਕੇ ਆਇਆ ਹਸਪੀਟਲ ਇੱਕ ਦਿਨ, ਤੇ ਉਹ ਮੈਂ ਕਿਹਾ ਵੀ ਤੈਨੂੰ ਹੱਸੇ ਨੂੰ ਕਿੰਨਾ ਚਿਰ ਹੋਇਆ? ਕਹਿੰਦਾ ਵੀ ਮੈਨੂੰ ਤਾਂ ਬਹੁਤ ਚਿਰ ਹੋਇਆ। ਮੈਂ ਵੀ ਚੱਲ ਅੱਜ ਫਿਰ ਹੱਸ ਕੇ ਦਿਖਾ। ਐਂਡ ਹੀ ਲਾਫ ਟਵਾਈਸ। ਉਹਦਾ ਮੁੰਡਾ ਕਹਿੰਦਾ ਅੰਕਲ ਤਾਂ ਕਮਾਲ, ਮੇਰੇ ਬਾਪੂ ਨੂੰ ਅੱਜ ਹਸਾ ਦਿੱਤਾ। ਮੈਂ ਕਿਹਾ ਯਾਰ ਹੱਸਦਾ ਸਹੀ ਤੂੰ, ਤੈਨੂੰ ਆਰਾਮ ਆ ਜਾਣਾ, ਗੱਲ ਕੀ ਹੈ? ਦੋ ਹੀ ਵਾਸ ਪਾਸ ਅਵੇ ਆਫਟਰ ਫਿਊ ਡੇਜ਼ ਕਿਉਂਕਿ ਹੀ ਵਾਸ ਵੈਰੀ ਸੀਰੀਅਸਲੀ ਸਿਕ। ਬਈ ਮੈਂ ਆਪਣੇ ਪਰਸਨਲੀ ਤੌਰ ਤੇ ਆਈ ਨੀਡ ਸਮਵੇਅਰ ਐਂਡ ਆਈ ਨੀਡਡ there was no Sikh chaplain, है ना? ਤੇ ਉਹ ਰੋਮਨ ਕੈਥੋਲਿਕ ਦੀ ਸੀ, ਹੈ ਨਾ, ਜੋ ਵੀ ਪ੍ਰੀਸਟ ਹੁੰਦਾ ਨਾ। ਤੇ ਮੈਂ ਕਿਹਾ ਆਈ ਨੀਡ ਅ ਪ੍ਰੇਅਰ ਬੁੱਕ, ਕਹਿੰਦੇ ਨੋ ਪ੍ਰੋਬਲਮ, ਆਈਲ ਗੈਟ ਫॉर ਯੂ। ਉਹ ਜਾ ਕੇ
ਨਿਤਨੇਮ ਦਾ ਗੁਟਕਾ ਚੁੱਕ ਲਏਗੀ ਨਾ। ਸੋ ਦੈਟ ਵਾਸ ਸੋ ਲਵਲੀ। ਆਈ ਮੀਨ ਈਵਨ ਦੋ ਮੈਨੂੰ ਦਿਲੋਂ ਬੜਾ ਪਾਇਆ ਕਿ ਦੇਖੋ ਇਹ ਮੇਰੇ ਧਰਮ ਦੀ ਵੀ ਨਹੀਂ ਹੈ ਨਾ, ਬਟ ਸ਼ੀ ਹੈਲਪ ਮੀ ਟੂ ਫॉर ਦ ਮੈਨੂੰ ਪਾਠ ਕਰਨਾ ਸੀਗਾ and that helped me and that was ਅਸੀਂ ਛੋਟੇ ਜਿਹੇ ਗੁਟਕੇ ਰੱਖੇ ਹੋਏ ਨੇ ਜੀ, ਸਾਡੇ ਹੁਣ ਵੀ ਸਪੇਅਰ ਗੁਟਕੇ ਚੈਪਲਨ ਦੇ ਡਿਪਾਰਟਮੈਂਟ 'ਚ ਰੱਖੇ ਹੋਏ ਨੇ। ਜੇ ਕੋਈ ਮੰਗੇ ਤਾਂ ਉੱਥੇ ਮਿਲ ਸਕਦਾ ਜੀ, ਜੇ ਨਹੀਂ ਹੋਣਗੇ ਖਤਮ ਹੋਣੇ ਸਾਤੋਂ ਫੇਰ ਮੰਗ ਲੈਂਦੇ ਨੇ। ਅਸੀਂ ਜਿਹਨੇ 250 ਹੈਗਾ ਨਾ ਹਸਪਤਾਲ ਦੇ ਵਿੱਚ 2 ਸੈਟਸ ਆਫ ਨਿਤਨੇਮ ਇਨ ਪੰਜਾਬੀ ਇੰਗਲਿਸ਼ ਦੇ ਵਿੱਚ ਤੇ ਪਲੱਸ ਆਪਣੇ ਸੁਖਮਨੀ ਸਾਹਿਬ ਦੇ ਦਿੱਤੇ ਨੇ, ਉਹ ਸਾਰੇ ਬੰਦੇ ਜੇ ਕਿਤੇ ਉੱਥੇ ਉਹਨੂੰ ਚਾਹੀਦਾ ਹੋਵੇ ਪੇਸ਼ੈਂਟ ਨੂੰ ਜਿੱਥੇ ਅਸੀਂ ਨਹੀਂ ਜਾ ਸਕਦੇ ਉਹ ਮੰਗ ਸਕਦਾ, ਉਹ ਲਿਆ ਕੇ ਦੇਣਗੇ। ਫਿਰ ਜੇ ਕਿਤੇ ਹੋਰ ਚਾਹੀਦੇ ਹੋਣ ਤਾਂ ਅਸੀਂ ਹੋਰ ਨੂੰ ਦੇਣ ਨੂੰ ਤਿਆਰ ਹਾਂ। ਇਹ ਫ੍ਰੀ ਸੇਵਾ ਕਰ। ਕੀ ਤੁਸੀਂ ਹੋਰ ਕੋਈ ਹੋਰ ਧਾਰਮਿਕ ਲਿਟਰੇਚਰ ਵੀ ਪ੍ਰੋਵਾਈਡ ਕਰਦੇ ਹੋ ਜਾਂ ਸਿਰਫ? ਹਾਂਜੀ, ਅਸੀਂ ਹੁਣ 2 ਕਿਤਾਬਾਂ ਹੁਣ ਛਪੀਆਂ ਹੈਗੀਆਂ ਜੀ, ਜਿਹਦੇ ਵਿੱਚ ਇੱਕ ਹੈਗੀ ਆ ਜਿਹੜਾ ਹੈਗਾ ਬੱਚਾ ਬਿਮਾਰ ਹੈ ਉਹਦੇ ਵਾਸਤੇ ਕਿੱਦਾਂ ਬੱਚੇ ਨੂੰ ਹੌਸਲਾ ਦੇਣਾ, ਕੀ ਕਰਨਾ, ਉਹਦੇ ਵਿੱਚ ਵੀ ਅਸੀਂ ਪੈਰੈਂਟਸ ਵਾਸਤੇ ਵੀ ਹੈਗਾ, ਉਹ ਪੜ੍ਹ ਕੇ ਉਹਦੇ ਵਿੱਚ ਬਾਣੀ ਦੇ ਸ਼ਬਦ ਵੀ ਹੈ, ਉਹ ਵੀ ਅਸੀਂ ਲਿਖੀ ਹੈ। ਤੇ ਇੱਕ ਹੈਗੀ ਜਿਹਦੇ ਬੱਚਾ ਕਿਤੇ ਪਾਸ ਵੀ ਹੁੰਦਾ ਤੇ ਕਿੱਦਾਂ ਉਹਨੂੰ ਗਰੀਫ ਜੇ ਹੁੰਦੀ ਹੈ, ਉਹ ਵੀ ਕਿਤਾਬ ਲਿਖੀ ਹੈ। ਉਹ ਸਾਰੇ ਮਤਲਬ ਹੈਗੇ ਆ। ਬਾਕੀ ਇਹ ਥੋੜ੍ਹੇ ਅਸੀਂ ਟਰੈਕ ਜਿਹੜੇ ਵੈਬਸਾਈਟ 'ਤੇ ਪਾਏ ਆ ਤੇ ਉਹ ਵੈਬਸਾਈਟ ਤੁਸੀਂ ਦੇਖ ਸਕਦੇ ਆ। ਅੱਛਾ ਜੀ, ਇਹ ਵੈਬਸਾਈਟ ਦੀ ਪੂਰੀ ਡਿਟੇਲਸ ਆਪਾਂ ਤੁਹਾਨੂੰ ਦਵਾਂਗੇ, ਦੇ ਸਕਦੇ www.sikhchaplaincy.org.uk। ਹਾਂਜੀ, ਇਹ 'ਚ ਵੀ ਹੈਗੀ ਆ। ਬਾਕੀ ਕਿਤਾਬਾਂ ਵੀ ਹੈ ਸਾਡੀ ਪ੍ਰਿੰਟ ਕਰਾਈਆਂ ਹੈਗੀਆਂ, ਤੁਸੀਂ ਮੰਗ ਸਕਦੇ ਸਾਡੇ ਕੋਲ। ਤੇ ਬਾਕੀ ਆ ਜਿਹੜੇ ਲੀਫਲੇਟ ਹੈਗੇ ਆ ਕੇਅਰਿੰਗ ਫॉर ਸਿੱਖ ਇਹਨਾਂ ਤੇ ਸਭ ਕੁਝ ਕਲੀਅਰਲੀ ਲਿਖਿਆ ਕਿ ਬੜੇ ਦਾ ਹੀ ਵਿਲ ਅੰਡਰਸਟੈਂਡ। ਤੇ ਵੈਬਸਾਈਟ ਤੇ ਅੰਡਰ ਦ ਨਿਊਜ਼ ਟੈਬ ਐਨੀਥਿੰਗ ਅਪ ਕਰੰਟ ਅਪ ਥਿੰਗ is there, like ਹੁਣ ਜਿਹੜਾ ਟ੍ਰੇਨਿੰਗ ਅਸੀਂ ਪ੍ਰੇਅਰ ਡੇ ਕੀਤਾ ਉਹਦੀ ਸਾਰੀ ਰਿਪੋਰਟ all over UK ਜਿਹੜੀ ਕੀਤੀ ਆ, it's there with pictures and you will see the full report and where the chaplains are. We couldn't fulfill prayer days at Northampton, Portsmouth, Gloucestershire, Somerset, probably because of the population. Sikhs are very small over there. Hanji, probably that. But at least these people should, somebody or the gurdware wale jaake kuch ta kar learn utthe jaake and it'll be nice. Is it ਤੁਸੀਂ ਕਹਿ ਰਹੇ ਹੋ ਕਈ ਗੁਰਦੁਆਰੇ ਵਾਲੇ ਚਿੱਠੀਆਂ ਭੇਜਦੇ ਹੋ, ਪੜ੍ਹਦੇ and they don't respond to you? No reply. Maybe it's not a good idea to just maybe try to book an appointment and go and ਹੁਣ ਦੇਖਿਆ ਜਾਵੇ ਤੁਸੀਂ ਨਾ I mean they also get so much literature ਨਾ, and sometimes they think ਹਰ ਇੱਕ ਬੰਦਾ ਕਹਿੰਦਾ ਤੁਸੀਂ ਸਾਡੇ ਨਾਲ ਜੁੜੋ, ਸਾਡੀ ਸੰਸਥਾ ਨਾਲ ਜੁੜੋ, ਸਾਡੀ ਜਥੇਬੰਦੀ ਨਾਲ ਜੁੜੋ ਨਾ। Maybe the Gurdwara wale I can understand as well, because everybody wants to get involved with all kinds of organization and do so much work. And many of the Gurdwara Prabandhak, I mean, they have themselves, they're running business, or they're having a job or whatever. Maybe and they think maybe we should look after first our own local community. ਹੁਣ ਅਸੀਂ ਜਿਹੜੇ ਇਹ ਵੀ ਹੈ ਨਾ ਜਿਹੜੇ ਜਿਸ ਅਸੀਂ ਜਿਹਨਾਂ ਲੋਕਲ ਆਪਣੇ ਗੁਰਦੁਆਰਾ ਉਹਨੂੰ ਇਹ ਕਹਿੰਦੇ ਤੁਸੀਂ ਲੋਕਲ ਗੁਰਦੁਆਰਾ ਜਿੱਥੇ ਤੁਹਾਡੇ ਸੰਗਤ ਜਾਂਦੀ ਹੈ ਐਜ਼ ਅ ਪੇਸ਼ੈਂਟ ਬਣ ਕੇ, ਤੇ ਉਹਨਾਂ ਦਾ ਤੁਸੀਂ ਖਿਆਲ ਰੱਖੋ। ਆਪਣੀ ਸੰਗਤ ਦਾ, ਤੁਸੀਂ ਆਪਣੇ ਸੰਗਤ ਦਾ ਖਿਆਲ ਰੱਖੋ। ਤੁਸੀਂ ਜਿਹੜੇ ਇਹ ਨਹੀਂ ਕਹਿੰਦੇ ਅਸੀਂ ਤੁਸੀਂ ਜੇ ਫੋਰ ਐਗਜ਼ਾਮਪਲ ਕਵੰਟਰੀ ਚੋਂ ਲੈਸਟਰ ਜਾਵੇ, ਲੈਸਟਰ ਵਾਲਾ ਕਵੰਟਰੀ ਆਵੇ, ਇਹ ਨਹੀਂ ਚਾਹੁੰਦੇ। ਅਸੀਂ ਕਹਿੰਦੇ ਕਵੰਟਰੀ ਵਾਲੇ ਜਿਹੜੇ ਜਿੰਨੇ ਗੁਰਦੁਆਰੇ ਉਹ ਜਿੰਨੀ ਉਹਦੀ ਸੰਗਤ ਹੈ, ਉਹ ਜਿੰਨੇ 2 ਤੇ ਹਸਪਤਾਲ ਉਹ ਤੁਸੀਂ ਜਾ ਕੇ ਦੇਖੋ ਉਹਨਾਂ ਨੂੰ ਜੀ। ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ, ਅਸੀਂ ਉਹਨਾਂ ਦੇ ਪ੍ਰੋਟੋਕੋਲ ਦੱਸਦੇ ਹਾਂ, ਸਾਨੂੰ ਆਥੋਰਾਈਜੇਸ਼ਨ ਦਿੰਦੇ ਹਾਂ, ਜਿਹਦੇ ਨਾਲ ਕਿ ਉੱਥੇ ਉਹਨਾਂ ਨੂੰ ਪਤਾ ਲੱਗੇ ਹਾਂ ਵੀ ਕੀ ਹੈ। ਕਿਉਂਕਿ ਉਹ ਚਾਹੁੰਦੇ ਜਿਹੜੀ ਗਵਰਨਮੈਂਟ ਚਾਹੁੰਦੀ ਹੈ ਕਿਸੇ ਨੇ ਇਹਨੂੰ ਕੌਣ ਭੇਜਦਾ, ਇਹਨੂੰ ਕਿਹਦੀ ਕੀ ਰੈਫਰੈਂਸ ਹੈ ਦੀ, ਕੌਣ ਇਹਨੂੰ ਲੁੱਕ ਆਫਟਰ ਕਰਦਾ। ਜੇ ਕੱਲ੍ਹ ਨੂੰ ਕੋਈ ਉੱਥੇ ਚੀਜ਼ ਜਾਂ ਚੋਰੀ ਹੋ ਜਾਂਦੀ ਜਾਂ ਕੋਈ ਹੋਰ ਗੱਲਬਾਤ ਹੋ ਜਾਂਦੀ ਹੈ, ਇਹਨੂੰ ਅਸੀਂ ਕਿੱਦਾਂ ਇਹਨੂੰ ਮਤਲਬ ਟ੍ਰੇਸ ਕਰਨਾ ਜੀ। ਇਹ ਸਾਰੀ ਗੱਲਾਂ ਉਹ ਨੇ ਕਿ ਜਿਹੜੇ ਤੁਸੀਂ ਹੌਸਟਲ ਜਾਂਦੇ ਤੁਹਾਨੂੰ ਉਸਦੇ ਬੈਜ ਮਿਲਦਾ, ਉਹ ਬੈਜ ਲੈ ਪਾ ਕੇ ਤੁਸੀਂ ਜਾਂਦੇ ਆ, ਉੱਦਾਂ ਨਹੀਂ ਜਾ ਸਕਦੇ। ਤੁਹਾਨੂੰ ਕੋਈ ਵੀ ਆਦਮੀ ਖੜਾ ਕਰ ਸਕਦਾ, ਤੇ ਉਹ ਹੈ ਕਿ ਤੁਸੀਂ ਆਥੋਰਾਈਜ਼ ਕੀਤੇ ਹੁੰਦੇ, ਤੇ ਉਹਨਾਂ 'ਚ ਨਹੀਂ ਮਿਲਦਾ ਜਿੰਨਾ 'ਚ ਤੁਸੀਂ ਕਿਸੇ ਸੰਸਥਾ ਨਹੀਂ ਡਰਦੇ। ਇਸ ਕਰਕੇ ਇਹ ਇਕੱਲੇ ਸਾਨੂੰ ਨਹੀਂ, ਇਹ ਸਾਰੇ 9 ਧਰਮਾਂ ਨੂੰ ਸਾਰੇ ਇੱਕ ਚੀਜ਼ ਹੈਗੀ ਆ ਅਪਲਾਈ ਕਰਨਾ। ਪੁਲਿਸ ਚੈੱਕਅਪ ਸਭ ਕੁਝ ਹੁੰਦੀ ਹੈ, ਜਸਟ ਵਾਕ ਇਨ। ਸੀਆਰਬੀ ਚੈੱਕ ਹੋਣਾ। ਅਸੀਂ ਇੱਥੇ ਆਉਣ ਦਾ ਸਾਡਾ ਮੇਨ ਐਮ ਐਕਚੁਅਲੀ ਇਹ ਹੈ ਵੀ ਗੁਰਦੁਆਰੇ ਵਾਲੇ ਜਿੰਨੇ ਸੰਗਤਾਂ ਨੇ, ਜਿੰਨੇ ਕਮੇਟੀਆਂ ਨੇ, ਸੰਗਤਾਂ ਨੂੰ ਸਟੇਜ ਤੇ ਪਲੀਜ਼ ਅਨਾਉਂਸ ਕਰਨ ਬਈ ਭਾਈ ਤੁਸੀਂ ਚੈਪਲਨ ਦੀ ਡਿਮਾਂਡ ਕਰੋ, ਤੇ ਫਿਰ ਉਹ ਸਾਨੂੰ ਹਸਪੀਟਲ ਕਹਿਣ ਜੀ ਇੱਥੇ ਚੈਪਲਨ ਦੀ ਘਾਟ ਹੈ, ਇੱਥੇ ਚੈਪਲਨ ਦੀ, ਅਸੀਂ ਫਿਰ ਹੋਰ ਚੈਪਲਨ ਪੈਦਾ ਕਰ ਸਕੀਏ। ਜੇ ਡਿਮਾਂਡ ਇਹ ਹੈ ਨਹੀਂ ਗੀ, ਡਿਮਾਂਡ ਆਊਗੀ ਤਾਂ ਹੀ ਫਿਰ ਆਪਣੇ ਆਪ ਫਿਰ ਲੋਕ ਵਲੰਟੀਅਰ ਹੋ ਵੀ ਜਾਣਗੇ। ਜਿਹੜੇ ਹੁਣ ਹਸਪੀਟਲ 'ਚ ਮੈਂ ਜਾਂਦਾ, ਮੈਂ ਉੱਥੇ ਜਾ ਕੇ ਖਾਲੀ ਮੁੜਿਆ ਨਾ, ਉੱਥੇ ਕੋਈ ਪੇਸ਼ੈਂਟ ਹੀ ਨਹੀਂ, ਕੋਈ ਕਹਿੰਦਾ ਡਿਮਾਂਡ ਹੈ ਨਹੀਂ, ਜਾਈਦਾ ਬੜੇ ਡਿਸਪੁਆਇੰਟ ਹੋ ਕੇ ਮੁੜ ਕੇ ਆਈਦਾ ਵੀ ਯਾਰ ਗਏ ਵੀ ਸੀਗੇ। ਤੁਸੀਂ ਹੁਣ ਤੁਹਾਨੂੰ ਸਾਰੇ ਕਮੇਟੀ ਮੈਂਬਰ ਗੁਰੂ ਘਰ ਵੇਖ ਰਹੇ ਆ UK ਵਿਖੇ, ਤੁਸੀਂ ਬੇਨਤੀ ਕਰੋ ਉਹਨਾਂ ਨੂੰ। ਹਾਂਜੀ, ਸਟੇਜ ਤੋਂ ਜ਼ਰੂਰ ਕਹੋ ਵੀ ਭਾਈ ਤੁਸੀਂ ਹਸਪੀਟਲ ਜਾਂਦੇ ਹੋ, ਉੱਥੇ ਕਹੋ ਜੀ ਸਾਨੂੰ ਚੈਪਲਨ ਚਾਹੀਦਾ।
ਸਾਨੂੰ ਕੋਈ ਪ੍ਰੇਅਰ ਕਰਨ, ਸਾਨੂੰ ਕੋਈ ਗੱਲਬਾਤ ਕਰਨ, ਸਾਨੂੰ ਹੱਸਣ ਹਸਾਉਣ ਵਾਲਾ ਕੋਈ ਬੰਦਾ ਚਾਹੀਦਾ ਜਿਹੜਾ ਸਾਡਾ ਹਾਲ ਚਾਲ ਪੁੱਛੇ, ਸਾਡੇ ਨਾਲ 10 ਮਿੰਟ ਗੱਲਬਾਤ ਕਰੇ। ਉਹਦੇ ਨਾਲ ਤੇ ਉਹ ਫਿਰ ਚੈਪਲਨ ਜੇ ਡਿਪਾਰਟਮੈਂਟ ਵਾਲੇ ਉਹ ਇਹਨਾਂ ਨੂੰ ਟੈਲੀਫੋਨ ਕਰਨਗੇ, ਇਹ ਫਿਰ ਆਪੇ ਪ੍ਰੋਡਿਊਸ ਕਰਨਗੇ ਜਾਂ ਕਹਿਣਗੇ ਵੀ ਉੱਥੇ ਡਿਮਾਂਡ ਆ ਸਾਨੂੰ। ਫਿਰ ਅਸੀਂ ਗੁਰਦੁਆਰਿਆਂ ਨੂੰ ਵੀ ਜਾ ਕੇ ਬੇਨਤੀ ਕਰਦੇ ਵੀ ਯਾਰ ਤੁਹਾਨੂੰ ਸਾਨੂੰ 2-4 ਬੰਦੇ ਹੋਰ ਦਿਓ ਤੁਸੀਂ ਜੀ। ਜਾਂ ਐਕਚੁਅਲੀ ਤਾਂ ਆਪਾਂ ਨੇ ਕੁਐਸਚਨ ਆਫ ਸਪਲਾਈ ਐਂਡ ਡਿਮਾਂਡ, ਸਪਲਾਈ ਕਰਨ ਨੂੰ ਤਿਆਰ ਹਾਂ ਜੇ ਡਿਮਾਂਡ ਹੋਵੇ। ਅਸੀਂ ਤਾਂ ਡਿਮਾਂਡ ਵਾਸਤੇ ਬੈਠੇ ਹਾਂ ਐਕਚੁਅਲੀ, ਵੀ ਵੱਧ ਤੋਂ ਵੱਧ ਡਿਮਾਂਡ ਹੋਵੇ ਤਾਂ ਵੱਧ ਤੋਂ ਵੱਧ ਸੇਵਾਦਾਰ ਆਉਣ ਨੂੰ ਵੀ ਤਿਆਰ ਨੇ ਤੇ ਆਉਣਗੇ ਵੀ ਜ਼ਰੂਰ। ਤੇ ਨਹੀਂ ਤਾਂ ਫਿਰ ਜੇ ਟ੍ਰੇਨਿੰਗ ਲੈ ਕੇ ਵੀ ਜੇ ਕੋਈ ਉੱਥੇ ਡਿਮਾਂਡ ਹੈ ਨਹੀਂ ਗਈ ਤੇ ਹੁਣ ਮੈਂ ਚੱਲਿਆ 2 ਮਹੀਨੇ ਵਾਸਤੇ ਇੰਡੀਆ ਨੂੰ, ਤੇ ਮੈਂ ਉਹਨਾਂ ਨੂੰ ਕਹਿ ਕੇ ਆਇਆ ਵੀ ਮੈਂ ਚੱਲਿਆ, ਭੈਣ ਜੀ ਦਾ ਨੰਬਰ ਹੈਗਾ ਉਹਨਾਂ ਕੋਲ, ਤੇ ਉਹ ਚੈਪਲਨ ਨੇ ਇਹਨਾਂ ਨੂੰ ਫੋਨ ਕਰ ਦੇਣਾ, ਫਿਰ ਆਪੇ ਪ੍ਰਬੰਧ ਕਰਕੇ ਕਿਸੇ ਨੂੰ ਭੇਜਣਗੇ, ਚਾਹੇ ਆਪ ਜਾਣਗੇ ਜਾਂ ਸੀਤਲ ਸਿੰਘ ਜਾਂ ਕਿਸੇ ਨੂੰ ਬੰਦੇ ਨੂੰ ਉੱਥੇ ਜੇ ਲੋੜ ਪੈ ਗਈ ਤਾਂ ਭੇਜਣਗੇ। ਪਰ ਅਜੇ ਤਾਂ ਮੇਰੀ ਉਹ ਲੋੜ ਨਹੀਂ ਸੀ ਉਹਨੂੰ, ਬਈ ਮੈਨੂੰ ਤਾਂ ਲੱਗਦਾ ਵੀ ਆਪਣੀ ਲੋੜ ਹੀ ਨਹੀਂ ਪੈਣੀ ਕਿਉਂਕਿ ਮੰਗਦੇ ਨਹੀਂ ਨਾ ਜੀ। ਭੈਣ ਜੀ, people watching you, all your team throughout the UK and Europe, especially the UK, the Sangat, the Gurdwara management, if they want to know more what you do, or maybe they one day want to invite you to come to the Gurdwara stage, explain more in details, or meet people face to face, or they are volunteers who would like to become volunteers, how can they contact you? They can contact us through the website www.sikhchaplaincy.org.uk. They can email us sikhchaplaincy@gmail.com, or they can ring Paji on 07960 648 623, or they can ring me on 079 04 862 792. मैं एक और गल ऐड करना चाहती कि youngsters don't have to think of volunteering services. You can become advisors in the multi-faith committees of the Gurdwara or of the National Health, and you can progress into your career from there as well. So that could lead up to your paid job in future. Paid job in future. Also ਜਿਹੜੇ ਹੁਣ ਅਸਲੇ ਅਸੀਂ ਨਾ ਹੈਗੇ ਦੱਸਣਾ ਚਾਹੁੰਦੇ ਜਿੰਨੇ ਵੀ ਵੋਲੰਟੀਅਰ ਹੈਗੇ ਆ ਉਹਨਾਂ ਨੂੰ ਮਤਲਬ ਜੋ ਡਿਮਾਂਡ ਕਰਨਗੇ, ਦੇਖੋ ਅਸੀਂ ਆਏ ਆ, ਤੁਹਾਨੂੰ ਕਿਰਾਇਆ, ਤੁਹਾਨੂੰ ਗੱਡੀ ਪਾਰਕ ਕਰਨ ਵਾਸਤੇ, ਉਹ ਤੁਹਾਨੂੰ ਮਤਲਬ ਕੀ ਹੈ ਕਿ ਉਹ ਫਿਕਸਲੀ ਦੇਣਗੇ। So they pay your travel expenses. ਪਰ ਤੁਹਾਨੂੰ ਕਹਿਣਾ ਪੈਣਾ, ਉਹਨਾਂ ਨੂੰ ਕਈ ਐਸੇ ਹਸਪਤਾਲ ਹੈਗੇ ਨਹੀਂ ਦਿੰਦੇ, ਪਰ ਉਹਨਾਂ ਨੂੰ ਕਹਿਣਾ ਪੈਂਦਾ ਕਿ ਉਹਨਾਂ ਦੇਣਾ ਚਾਹੀਦਾ ਤੁਹਾਨੂੰ ਜੀ। ਤੇ ਇਹ ਅਸੀਂ ਕਈ ਦਫਾ ਅੱਗੇ ਕਹਿ ਚੁੱਕੇ ਹਾਂ ਵੀ ਨਹੀਂ ਦਿੰਦੇ ਤੁਸੀਂ ਨਾ ਲਾਓ, ਤੇ ਹੁਣ ਅਸੀਂ ਕਹਿੰਦੇ ਤੁਸੀਂ ਜ਼ਰੂਰ ਲਾਓ ਜੀ। ਜੇ ਤੁਸੀਂ ਆਪਣਾ ਜਿਹੜਾ ਸਮੇਂ ਕੱਢ ਕੇ ਆ ਰਹੇ ਹੋ, ਟਾਈਮ ਸਮਾਂ ਕੱਢ ਕੇ ਆ ਕੇ ਤੁਸੀਂ ਸਾਨੂੰ ਕਿਰਾਇਆ ਮਿਲੇਗਾ ਜਾਂ ਗੱਡੀ ਦਾ ਮਤਲਬ ਕਾਰ ਜਾਣਾ, ਤੁਹਾਨੂੰ ਕਾਰ ਪਾਰਕਿੰਗ ਦਾ ਪਾਰਕ ਪਊਗਾ। ਹਾਂਜੀ ਹਾਂ, ਨਾਰਮਲੀ hospital ਦੀ ਕਾਰ ਪਾਰਕ ਬੜੀ ਮਹਿੰਗੀ ਹੁੰਦੀ ਹੈ। So at least and some hospitals do pay you if you're more than 4 hours, they'll pay you for a meal as well. Okay. So those are for the volunteer people. If you're traveling more than 4 hours. And Sade hospitals are very nice. Every year they take us out for lunch as well, or a big dinner. Well, I know here locally in Heathrow Airport they have a multi-faith chaplaincy room at the airport, and once a year, if I'm not wrong, on Guru Arjan Dev Ji's Shahidi Gurpurab, they do Chabeel and they do Langar, and they have part, and all the not only the chaplains or everyone who works at Heathrow Airport, the staff of Heathrow Airport, they all come there and have Langar. I've seen the pictures. It's been going on for many years. Sardar Amari Singh ji. It's not only for patient. It's also for the people who work in the hospital. ਜਾਂ ਕਿਸੇ ਵੀ ਡਿਪਾਰਟਮੈਂਟ ਇਹ chaplaincy ਜਿਹੜੀ ਹੈਗੀ ਆ, it's for prison for university or colleges, ਜਾਂ ਕਿਤੇ place of working. ਇਹ ਸਾਰੇ ਜਿਹੜਾ ਹੁਣ ਹਸਪਤਾਲ ਵਿੱਚ ਉਹਨਾਂ ਦੇ ਜਿਹੜੇ ਕੰਮ ਕਰਦੇ ਉਹਨਾਂ ਵਾਸਤੇ ਵੀ ਹੈਗੇ ਆ। ਕਈ ਦਫਾ ਉਹਨਾਂ ਨੂੰ ਵੀ ਜ਼ਰੂਰਤ ਪੈਂਦੀ ਹੈ, ਫਿਰ ਉਹਨਾਂ ਨੂੰ ਵੀ ਸਪੈਸ਼ਲ ਨਹੀਂ ਚਾਹੀਦੀ ਆ, ਤੇ ਅਸੀਂ ਉਹ ਵੀ ਉਹਨਾਂ ਪ੍ਰੋਵਾਈਡ ਕਰਦੇ ਆ। ਇਹ ਸਾਡਾ ਅਸੀਂ ਤਾਂ ਆਪਾਂ ਨੂੰ ਬਾਹਰੋਂ ਮੰਗਦੇ ਹਾਂ ਜਿਹੜਾ ਕੋਈ ਪ੍ਰੋਪਰ ਇੰਗਲਿਸ਼ ਆਉਂਦੀ ਹੋਵੇ, they can advise on your religion up to the manager stage. ਕਈ ਦਫਾ ਤੁਹਾਨੂੰ ਮੈਨੇਜਰ ਸਟੇਜ ਵਾਲੇ ਵੀ ਮੰਗਦੇ ਆ ਕਿ ਸਾਨੂੰ ਚਾਹੀਦਾ। ਫੋਰ ਐਗਜ਼ਾਮਪਲ ਜਿਹੜੇ ਇੱਥੇ 7/7 ਹੋਇਆ ਸੀਗਾ ਬੰਦ ਤਬਕਾ ਹੈ, ਉਹਲੇ ਵੀ ਉਸਦੇ ਕੋਈ ਬਹੁਤ ਸਾਰੇ ਲੋਕਾਂ ਨੇ ਮੰਗਿਆ ਸੀ ਵੀ ਤੁਸੀਂ ਆਣ ਕੇ ਤੁਸੀਂ ਮਿਲੋ, ਗੱਲਬਾਤ ਕਰੋ। ਕਈ ਤਾਂ ਐਸੇ ਹਸਤੇ ਹੋ ਜਾਂਦੇ ਆ, ਕੋਈ ਐਸੇ ਐਮਰਜੈਂਸੀ ਹੋ ਜਾਂਦੀ ਆ, ਉੱਥੇ ਵੀ ਚੈਪਲਨਸ ਨੂੰ ਜਾ ਕੇ ਕਈ ਦਫਾ ਮਿਲਣਾ ਪੈਂਦਾ, ਲੋਕਾਂ ਨੂੰ ਗੱਲਬਾਤ ਹੀ ਕਰਨੀ ਪੈਂਦੀ ਆ, ਕਈ ਦਫਾ ਇਸ ਤਰ੍ਹਾਂ ਵੀ ਕੰਮ ਕਰਨੇ ਪੈਂਦੇ ਆ। ਵੈਲ, ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਇੱਥੇ ਸਾਡੇ ਨਾਲ ਆਪਣੇ ਸੁਝਾਅ ਦਿੱਤੇ। ਅੰਤ ਵਿੱਚ ਤੁਸੀਂ ਕੁਝ ਹੋਰ ਐਡ ਕਰਨਾ ਚਾਹੋਗੇ ਜੀ ਭੈਣ ਜੀ ਤੁਸੀਂ? I would just say Seva and Simran are the two wings of
Sikhism, and will lead you to spirituality as well. Thank you. ਤੇ ਹੁਣ ਅਸੀਂ ਮਤਲਬ ਜੋ ਦੱਸਿਆ ਕਿ ਅਸੀਂ ਹੁਣ ਟ੍ਰੇਨਿੰਗ ਦੇ ਰਹੇ ਹਾਂ, ਤੇ ਅਸੀਂ 2 ਟ੍ਰੇਨਿੰਗ ਦੇ ਚੁੱਕੇ ਹੈਗੇ ਹਾਂ, ਇੱਕ ਇਸਲਾਮ ਵਿੱਚ ਤੇ ਇੱਕ ਦਿੱਤੀ ਹੈ ਆਪਣੇ ਸਲਾਹ ਦਿੱਤੀ ਹੈ, ਤੇ ਹੁਣ 3rd ਟ੍ਰੇਨਿੰਗ ਅਸੀਂ ਦੇ ਰਹੇ ਹਾਂ 22 ਫਰਵਰੀ ਨੂੰ ਆਪਣੇ ਇੱਥੇ ਕਵੰਟਰੀ ਵਿੱਚ ਦੇ ਰਹੇ ਹਾਂ ਖਾਲਸਾ ਕਾਲਜ ਵਿੱਚ। ਤੇ ਜਿਹੜੇ ਕਵੰਟਰੀ ਦੇ ਇਲਾਕੇ ਜਾਂ ਕੋਈ ਹੋਰ ਲੈਸਟਰ ਦੇ ਜਾਂ ਹੋਰ ਇਲਾਕੇ ਮਿਡਲੈਂਡ ਦੇ ਵਿੱਚ ਹੈਗੇ ਆ, ਜੇ ਉੱਥੇ ਆ ਸਕਦੇ ਨੇ ਆ ਜਾਣ, ਤੇ ਬਾਕੀ ਜ਼ਰੂਰ ਆਉਣ, ਤੇ ਅਸੀਂ ਕਹਿੰਦੇ ਆਉਣ, ਤੇ ਬਾਕੀ ਜੇ ਕਹਾਂ ਨੋਟਿੰਗਮ ਜੇ ਲੀਜ਼ ਵਾਲੇ ਉਹਨਾਂ ਵੀ ਕਹਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਇੱਥੇ ਕੈਂਟ ਵਿੱਚ ਗੱਲਬਾਤ ਕਰ ਰਹੇ ਹਾਂ ਵੀ ਦੱਸੋ ਕਦੋਂ ਤੁਹਾਨੂੰ ਅਸੀਂ ਆਈ ਆਣ ਕੇ ਟ੍ਰੇਨ ਦੇਈਏ। ਟ੍ਰੇਨ ਦੀ ਪਤਾ ਕੀ ਕਈ ਦਫਾ ਜਿਹੜੇ ਉਹਨਾਂ ਜਿਹੜਾ ਨਾਂ ਦਿੱਤੇ ਆ ਉਹ ਸਾਨੂੰ ਉਹਨੇ ਕਈ ਦਫਾ ਅੱਛਾ ਆਹ ਨਹੀਂ ਸਾਡੇ ਟਾਈਮ ਨਹੀਂ ਫਲਾਣਾ ਨਹੀਂ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਤੁਸੀਂ ਦੇਖੋ ਇਹ ਫ੍ਰੀ ਟ੍ਰੇਨਿੰਗ ਹੈ। ਆਮ ਤੌਰ ਤੇ ਜਿਹੜੀ ਮਲਟੀਫੇਥ ਦੇ ਹੋਰ ਜਿਹੜੇ ਰਿਲੀਜਨ ਹੈ ਉਹ ਚਾਰਜ ਕਰਦੇ ਆ। ਅੱਛਾ ਚਾਰਜ ਅਸੀਂ ਫ੍ਰੀ ਦੇ ਰਹੇ ਹਾਂ, ਤੇ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਕਰੋ ਆਪਣਾ ਟਾਈਮ ਕੱਢੋ ਕਰੋ। ਇਹ ਇੱਕ ਬੜੀ ਵਧੀਆ ਚੀਜ਼ ਹੈਗੀ ਹੈ। ਉਹ ਕਈ ਦਫਾ ਕੀ ਹੁੰਦਾ ਕਿ ਅਸੀਂ ਕਈ ਦਫਾ ਕਹਿੰਦੇ ਨੇ ਜੀ ਸਾਨੂੰ ਗਵਰਨਮੈਂਟ ਨਹੀਂ ਕੋਈ ਨਹੀਂ ਕਰਦੀ, ਸਾਡਾ ਹਸਪਤਾਲ ਕੋਈ ਨਹੀਂ ਕਰਦਾ, ਫਲਾਣਾ ਕੁਛ ਨਹੀਂ ਕਰਦੇ, ਵੀ ਤੁਸੀਂ ਜੇ ਜਾ ਕੇ ਜਾਂਦੇ ਨਹੀਂ ਮਿਲਦੇ ਨਹੀਂ ਗੱਲ ਨਹੀਂ ਕਰਦੇ ਉਹਨਾਂ 'ਚ ਸਾਨੂੰ ਕੁਛ ਨਹੀਂ ਮਿਲਦਾ। ਹਾਂਜੀ ਹਾਂ, ਇਹਨਾਂ ਦੇਖਿਆ ਵੀ ਜਾਵੇ ਕਿ ਤੁਸੀਂ ਅਸੀਂ ਕਾਉਂਸਲਾਂ 'ਚ ਵੀ ਜਾਂ ਤੁਸੀਂ ਨਹੀਂ ਇੱਥੇ ਸਾਨੂੰ ਕਾਉਂਸਲ ਦਿੰਦੇ ਕਿ ਕਾਉਂਸਲ ਤੁਸੀਂ ਆਪ ਕੋਈ ਕੰਮ ਨਹੀਂ ਕੀਤਾ ਜਾਂ ਉਹਦੇ ਜਾ ਕੇ ਮਿਲੇ ਨਹੀਂ ਹਿੱਸਾ ਨਹੀਂ ਲਿਆ, ਉਹਨਾਂ ਤੋਂ ਪਤਾ ਨਹੀਂ ਤੁਹਾਨੂੰ ਡਿਮਾਂਡ ਕੀ ਹੈ। ਇਸ ਤਰ੍ਹਾਂ ਹਸਪਤਾਲ 'ਚ ਵੀ ਤੁਹਾਨੂੰ ਪਤਾ ਨਹੀਂ ਡਿਮਾਂਡ ਕੀ ਹੈ। ਤੇ ਤੁਹਾਡੀ ਸਰਵਿਸ ਪ੍ਰੋਪਰ ਹੋਏਗੀ ਜਦੋਂ ਤੁਹਾਨੂੰ ਪਤਾ ਆ ਕਿ ਤੁਸੀਂ you've got somebody to look after you. You can then say to them ਕਿ ਸਰ ਚੈਪਲਨ ਨੂੰ ਕਹਿ ਸਕਦੇ ਹਾਂ ਕਿ look ਮੇਰੀ ਇਹ ਖੁਆਇਸ਼ ਨਹੀਂ ਪੂਰੀ ਹੋਈ, ਮੇਰੀ ਫੂਡ ਨਹੀਂ ਅੱਛੀ ਤਰ੍ਹਾਂ ਦਿੱਤਾ. We can then change that with management. Maybe dietary requirement. Somebody like Muslim they want halal for example. Exactly. And some of them I mean they say we want a kutta for example. We don't eat halal, that kind of things. And you can help. ਉਹ ਜਦੋਂ ਪੰਜਾਬੀ ਕਹਿੰਦੇ ਨਾ ਜਦ ਤੱਕ ਬੱਚਾ ਰੋਵੇ ਨਾ ਮਾਂ ਦੁੱਧ ਵੀ ਨਹੀਂ ਦਿੰਦੀ ਨਾ, so you have to ask for it, ਹੈ ਨਾ। ਪੇਸ਼ੈਂਟ ਜੋ ਕੰਪਲੇਂਟ ਵੀ ਸਾਡੇ ਕੋਲ ਕਰ ਸਕਦੇ ਨੇ, ਅਸੀਂ ਪਾਸ ਔਨ ਕਰ ਸਕਦੇ ਹਾਂ, ਉਹਦਾ ਮਸਲਾ ਵੀ ਹੱਲ ਕਰ ਸਕਦੇ ਹਾਂ। ਹੁਣ ਕਈ ਦਫਾ ਕੀ ਹੁੰਦਾ ਕਿ ਆਪਾਂ ਕਹਿੰਦੇ ਅਸੀਂ ਸਾਨੂੰ ਵੈਜੀਟੇਰੀਅਨ ਚਾਹੀਦਾ, ਇਹ ਲੋਕੀ ਜਿਹੜੇ ਕਹਿੰਦੇ ਵੈਜੀਟੇਰੀਅਨ ਵਿੱਚ ਫਿਸ਼ ਵੀ ਪਾਉਂਦੇ, ਆਂਡੇ ਵੀ ਪਾਉਂਦੇ, ਕਹਿੰਦੇ ਇਹ ਵੀ ਹੈਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਵੈਜੀਟੇਰੀਅਨ ਉਹ ਸਭ ਮੀਟ ਹੀ ਹੈ। ਇਹ ਅਜੇ ਸਿੱਖੀ ਦੇ ਵਿੱਚ ਇਹ ਕਈ ਆਦਮੀ ਆਪਣੇ ਹੈਗੇ ਆ ਜਿਹੜੇ ਨਹੀਂ ਮੀਟ ਆਪਣਾ ਆਂਡਾ ਵੀ ਨਹੀਂ ਖਾਂਦੇ ਨਾ ਮੱਛੀ ਵੀ ਨਹੀਂ ਖਾਂਦੇ, ਤੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਜਾ ਕੇ ਵੀ ਆਹ ਜਿਹੜੀ ਚੀਜ਼ ਤੇ ਵੀ ਇਹ ਤੇ ਨਹੀਂ ਚਾਹੀਦੀ। ਹੁਣ ਗੱਲ ਇੱਕ ਹੋ ਵੀ ਜੇ ਤੁਸੀਂ ਉਹਨਾਂ ਦੇ ਹੌਸਲੇ ਜਾਂਦੇ ਥੋੜ੍ਹੇ ਜਿਹੇ ਪੱਗ ਹੁੰਦੀ ਆ, ਤੁਹਾਡੇ ਦਸਤਾਰ ਹੁੰਦੇ, ਬਾਕੀ ਹੁੰਦੇ ਆ ਸ੍ਰੀ ਸਾਹਿਬ ਹੁੰਦੇ ਆ ਕਾਰੇ, ਉਹ ਇੱਕ ਹੀ ਸ਼ੂਅਰ ਦੇ ਬੈਗ 'ਚ ਪਾ ਦਿੰਦੇ। ਅਸੀਂ ਉਹ ਕਹਿੰਦੇ ਨਹੀਂ ਇੱਦਾਂ ਨਹੀਂ ਰੱਖਣਾ, ਇਹਨੂੰ ਵੀ ਤੁਸੀਂ ਸੰਭਾਲ ਕੇ ਰੱਖਣਾ। So you have to educate the host community. ਉਹਨੂੰ ਵੀ ਐਜੂਕੇਟ ਕਰਦੇ ਆ। ਇੱਦਾਂ ਦੀ ਸਾਰੀਆਂ ਗੱਲਾਂ ਤੁਸੀਂ ਜਦ ਜਾਓਗੇ ਤੁਸੀਂ ਇਹ ਵੀ ਜਾ ਕੇ ਉਹਨੂੰ ਸਮਝਾਓਗੇ। ਕਈ ਦਫਾ ਕਈਆਂ ਤੇ ਨਰਸਾਂ ਨੂੰ ਇਹ ਨਹੀਂ ਪਤਾ ਵੀ ਸਿੱਖ ਕੌਣ ਹੁੰਦੇ ਆ। ਬਿਲਕੁਲ, ਜਿਹੜੇ ਤੁਸੀਂ ਜਾਂਦੇ ਨਹੀਂ ਦੱਸਦੇ, ਅਸੀਂ ਕਹਿੰਦੇ ਸਾਨੂੰ ਸਾਰਿਆਂ ਨੂੰ ਪਤਾ ਹੈਗਾ, ਸਾਰਿਆਂ ਨੂੰ ਕਿਸੇ ਨਹੀਂ ਪਤਾ। ਤੇ ਇਸ ਕਰਕੇ ਤੁਹਾਡਾ ਕੰਮ ਹੈ ਤੁਸੀਂ ਪ੍ਰਮੋਟ ਕਰੋ ਹਾਂ ਵੀ ਅਸੀਂ ਸਿੱਖ ਕੌਣ ਹੈ। ਇਹ ਨਾ ਕਹੋ ਕਈ ਦਫਾ ਇੱਦਾਂ ਕਹਿੰਦੇ ਤੁਰ ਜਾਂਦਾ ਕੋਈ ਕਹਿੰਦਾ ਅੱਛਾ ਇਹ ਵੀ ਕੋਈ ਹੋਣਾ ਜੀ ਤਾਲਿਬਾਨ ਹੋਣਾ, ਅਸੀਂ ਤਾਲਿਬਾਨ ਨਹੀਂ, ਅਸੀਂ ਸਿੱਖ ਹੈਗੇ, ਮੁਸਲਮਾਨ ਨਹੀਂ ਅਸੀਂ। ਇੱਦਾਂ ਦੀ ਗੱਲਾਂ ਜੀ। ਮੈਂ ਚੈਪਲੈਂਸੀ ਦੀ ਚਾਬੀ ਲੈਣ ਗਿਆ ਕਮਰੇ ਦੀ, ਤੇ ਉਹ ਜਿਹੜਾ ਸਿਕਿਉਰਿਟੀ ਮੈਨ ਸੀ ਉਹਨੂੰ ਮੇਰਾ ਨਹੀਂ ਪਤਾ ਕੌਣ। ਹੁਣ ਦੂਰੇ ਕੋ ਮਿਸਟਰ ਸਿੰਘ ਕਹਿ ਕੇ ਸਲਾਮ ਕਰਦਾ, ਮੈਂ ਕਿਹਾ ਯੂ ਵਾਂਟ ਮੀ ਟੂ ਸਾਈਨ, ਨੋ ਮਿਸਟਰ ਸਿੰਘ ਜੀ ਓਕੇ, ਚਾਬੀ ਧਰਦੀ ਹੈ, ਚਾਬੀ ਫੜ ਲਈ, ਕਿਉਂਕਿ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇਹ, ਔਰ ਉਹ ਵੀ ਪਤਾ ਵੀ ਇਹ ਬੰਦੇ ਜਿਹੜੇ ਨੇ ਨਾ ਇਹ ਨੀਵੀਂ ਪਾ ਕੇ ਆਉਂਦੇ ਨੇ, ਆਪਦਾ ਕੰਮ ਕਰਕੇ ਤੁਰ ਜਾਂਦੇ। And because you build your trust there. You build your trust. Trust with your society. That's what I'm saying. With the society, with the patients, with the staff. And and you promote your faith. You promote your faith. ਸੋ ਜੋ ਅਵੇਅਰਨੈਸ ਹੈਗੀ ਹੈ, ਕਈ ਲੋਕਾਂ ਨੂੰ ਅਵੇਅਰਨੈਸ ਸਾਡੇ ਬਾਰੇ ਨਹੀਂ ਪਤਾ, ਕਿਉਂਕਿ ਅਸੀਂ ਜ਼ਰੂਰ ਨਹੀਂ ਕਿ ਅਸੀਂ ਕਨਵਰਟ ਕਰਦੇ ਹਾਂ, ਪਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਅਸੀਂ ਕੌਣ ਹੈ। ਵੀ ਆਪਦੇ ਧਰਮ 'ਚ ਰਹੋ, ਜੇ ਧਰਮ 'ਚ ਰਹੋ, ਜੇ ਅਸੀਂ ਕਿਸੇ ਨੂੰ ਨਹੀਂ ਲਿਆਉਂਦੇ ਆਪਦੇ 'ਚ, ਲੇਕਿਨ ਆਪਣੇ ਨੂੰ ਜ਼ਰੂਰ ਕਹਿੰਦੇ ਵੀ ਤੁਸੀਂ ਆਪਣੇ 'ਚ ਰਹੋ। ਹਾਂ, ਅਸੀਂ ਕੌਣ, ਸਾਡਿਆਂ ਨੂੰ ਨਾ ਕੋਈ ਕਨਵਰਟ ਕਰ ਦੇਵੇ। However, ਹਾਂਜੀ, ਜਦੋਂ ਤੁਸੀਂ ਉਸ ਜਗ੍ਹਾ ਦੇ ਵਿੱਚ ਹੋ ਜਿਹਦੇ you are vulnerable, you can be converted by others. So you've got to protect that. So that's why you got the training in place. ਤੁਹਾਡੇ ਕੋਲ ਗੱਲ ਕਰਨ ਵਾਲਾ ਕੋਈ ਨਹੀਂ ਹੈਗਾ, ਤੁਸੀਂ ਆਪੇ ਹੀ ਉਹਦੇ ਵੱਲ ਲੱਗਣਾ ਫਿਰ। ਬਿਲਕੁਲ। ਨੋ ਬਹੁਤ ਧੰਨਵਾਦ। ਗੱਲ ਇਹ ਜੀ ਅਖੀਰ 'ਚ ਵੀ ਸੇਵਾ, ਸਿਮਰਨ ਤੇ ਕੁਰਬਾਨੀ ਗੁਰਸਿੱਖੀ ਦੀ ਉਹ ਨਿਸ਼ਾਨੀ। ਸਾਡੇ ਧਰਮ ਦੇ 3 ਨਿਸ਼ਾਨੇ ਨੇ, ਸਾਨੂੰ ਇਹਨਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਨ ਦਾ ਮੌਕਾ ਮਿਲਿਆ, ਕਰਨਾ ਚਾਹੀਦਾ। ਖਾਸ ਤੌਰ ਤੇ ਜਿਹੜੇ ਰਿਟਾਇਰ ਪੀਪਲ ਨੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਪਾਸ ਟਾਈਮ ਸਮਝ ਲਓ, ਸੇਵਾ ਸਮਝ ਲਓ, ਨਾਲੇ ਵਾਹਿਗੁਰੂ ਕਰਦੇ ਫਿਰਦੇ ਤੇ ਨਾਲੇ ਸੇਵਾ ਕਰਦੇ ਫਿਰਦੇ। ਇਹ ਮੌਕਾ ਮੁੜ ਕੇ ਹੱਥ ਨਹੀਂ ਆਉਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਬੇਨਤੀ ਆ,
ਤੁਸੀਂ ਜ਼ਰੂਰ ਡਿਮਾਂਡ ਕਰੋ ਤਾਂ ਜੋ ਸਿੱਖ ਚੈਪਲੈਂਸੀ ਵਾਲੇ ਤੇ ਤੁਹਾਡੀ ਸੇਵਾ ਵਿੱਚ ਤੁਹਾਡਾ ਹੱਥ ਵਟਾ ਸਕਣ ਤੇ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ। ਅਸੀਂ ਆਪਣੀ ਕਮਿਊਨਿਟੀ ਦੀ ਆਪ ਹੀ ਸੇਵਾ ਕਰਨੀ ਹੈ। ਭੈਣ ਜੀ ਅੰਤ ਵੇਖੇ ਫਿਰ ਤੁਸੀਂ ਇੱਕ ਵਾਰ ਵੈਬਸਾਈਟ ਤੇ ਈਮੇਲ ਐਡਰੈਸ ਦੇ ਦਿਓ। ਹਾਂਜੀ, ਸਾਡੀ ਵੈਬਸਾਈਟ ਹੈਗੀ ਹੈ www.sikhchaplaincy.org.uk ਐਂਡ ਸਾਡਾ ਈਮੇਲ ਐਡਰੈਸ ਹੈਗਾ sikhchaplaincy@gmail.com। ਥੈਂਕ ਯੂ। प्यारे दर्शकों, thank you very much for watching this program. I hope you've learned quite a lot. I've learned quite a lot watching this program. And please do give us your feedback. ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ? ਤੁਸੀਂ ਸਾਨੂੰ ਈਮੇਲ ਕਰੋ, ਤੁਸੀਂ ਸਾਨੂੰ ਫੋਨ ਕਰੋ, ਦੱਸੋ ਕਿ ਅਸੀਂ ਇਹ ਜਿਹੇ ਪ੍ਰੋਗਰਾਮ ਹੋਰ ਲੈ ਕੇ ਆਈਏ ਅਤੇ ਅਸੀਂ ਸਾਡੀ ਕੋਸ਼ਿਸ਼ ਵੀ ਰਹੇਗੀ ਕਿ ਇਹ ਪ੍ਰੋਗਰਾਮ ਅਸੀਂ ਫਿਰ ਤੋਂ ਆਉਣ ਵਾਲੇ ਸਮੇਂ 'ਚ ਇੱਕ ਵਾਰ ਹੋਰ ਰਿਪੀਟ ਕਰੀਏ different time so we can reach different audience. And once again, thank you very much for coming and talking to us. Thank you for inviting us. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।